हाँ जी वेलकम है जी ऑल क्लास ड्राइविंग अकैडमी के चैनल दे विच। आज आपां करन लगे हैं जी कंप्लीट इंस्पैक्शन पंजाबी दे विच। एज इंस्पैक्शन जिहड़ी तुसीं टेस्ट वाले दिन परफॉर्म करनी आ ते आपां ऑर्डर दे विच करनी है। आपां सब तो पहला आ जांदा जी अंडरहुड, उस तो बाद आ जांदा जी अनकपल एंड कपल, फिर आ जांदा जी अपना सर्कल चैक, उस तो बाद आ जांदा जी इन कैब, तो लास्ट दे विच आ जांदी अपनी एयर ब्रेक। टेस्ट दे विच आपां यही सीक्वेंस नाल करना है जिहड़ा कि आपां इहदे वीडियो दे विच करन लगे आ। इंस्पैक्शन करन तो पहला आपां चैक कर लैणा येलो रैड आउट आ ते अपना व्हील्स ब्लॉकड आ। ये आपां टेस्ट शुरू करन तो पहला भी व्हील ब्लॉक कर सकते हैं जे तुहाडा ट्रक रेडी आ, या तुसीं जदों पहली अपनी इंस्पैक्शन अंडरहुड करनी आ उदों भी आपां कर सकते हैं। सब तो पहला आपां हुड नूं ओपन करना, ओपन करन लई स्टीयरिंग व्हील दे थल्ले लीवर लगे आ उहनूं खोल के ते हुड तुहाडी जिहड़ी लैच रिलीज़ हो जाणी ते हुड नूं खोल लैणा। हुड खोलण तो बाद सब तो पहला अपने जिहड़े फ्लूइड आपां चैक कर लैणे, अपने टोटल 5 फ्लूइड हुंदे आ जिहड़े आपां चैक करने आ, 4 तुहाडे खब्बे पासे आ ते 1 सज्जे पासे आ। खब्बे पासे आपां सब तो पहला जिहड़ी कूलेंट कैप है वह लगी है उन्होंने चैक कर लेना कि टाइट है, सिक्योर है, मिसिंग तो नहीं हैगी। उस तो बाद अपनी आ जाती जी इंजन ऑयल कैप, चैक कर लो जी इंजन ऑयल कैप है वह सिक्योर है, टाइट आ। तो उस तो बाद डिपस्टिक लगी सज्जे पासे उन्होंने चैक कर लो कि हैगी आ तो सही है। इस वक्त अपन कढ़ने की लोड़ नहीं, तो आप सिर्फ मैनशन करना है, दसना है कि जी थोड़ी डिपस्टिक है वो प्रेजेंट हैगी। सज्जे पासे अपना आ जाता जी पावर स्टीयरिंग फ्लूइड की कैप, उन्होंने चैक कर लो कि वह सिक्योर है, टाइट है। वो नाल ही अपनी हैगी है जी वो डिपस्टिक, उन्होंने आप सिर्फ चैक करना है कि प्रेजेंट हैगी है, कढ़न की कोई लोड़ नहीं। उस तो बाद आ जाता जी अपना तीजा जो फ्लूइड है वह आ जाता क्लच फ्लूइड, उन्होंने चैक कर लो कि क्लच फ्लूइड की कैप सिक्योर है। तो क्लच फ्लूइड का लैवल थोड़ा दिखेगा मिनीमम तो मैक्सीम के होना चाहिए, जे मिनीम मिनीम तो है तो आप ऐड करना पैना, मैक्सीम तो है तो गुड है, तो अपना लैवल जो चैक कर लेना कि सही आ। थोड़ा फोर्थ फ्लूइड आ जाता, चौथा फ्लूइड आ जाता जी विंडशील वाशर फ्लूइड। ये कोई इंडीकेशन अपन नहीं मिलती कि फुल है, लो है, घट है, वध है, तो आप एवरी मॉर्निंग या सवेरे फिल कर देना, या एवरी ट्रिप इंस्पैक्शन जो भी इंस्पैक्शन करनी अंडरहुड की तुम उन्होंने फिल कर देना। खब्बे पासे फ्लूइड चैक करने तो बाद इंस्पैक्शन करनी है जिहड़े भी पार्ट थोड़े हुड दे थले थले लगे हुए हैं। सब तो पहला अपना आ जाता जी वाइपर मोटर, फ्यूज बॉक्स, कंट्रोल वैल्व, गवर्नर, चैक कर लेना कि सारे वैल माउंटड हैं, सिक्योर हैं, तो डैमेज तो नहीं है। आप कल्ला कल्ला कंपोनेंट भी इंस्पैक्ट कर सकते हैं, बट बैटर ऑप्शन यही है टाइम सेव करने लिए कि आप सारे कंपोनेंट एक बार देख लीए, इंस्पैक्ट कर लीए, तो उन्होंने चारा पंजा मैनशन कर दीए। उस तो बाद आप चैक करना जी थोड़े इंजन हैड सही है, गैसकिट लीक तो नहीं हैगी, इनटेक वैल माउंटड एंड सिक्योर है, होजेज क्लैम्प्स सिक्योर है, कोई डैमेज नहीं हैगा। उस तो बाद अपना आ जाता जी अल्टरनेटर, एसी कंप्रैसर, तो सज्जे पासे पिछे लगे अपना एयर कंप्रैसर, चैक कर लो कि ये तिने जिहड़े कंपोनेंट हैं वैल माउंटड हैं, सिक्योर हैं, तो कोई डैमेज नहीं हैगा। उस तो बाद अपना आ जाता जी अल्टरनेटर बैल्ट, टाइट है, सिक्योर है, हैगी आ, प्रेजेंट है, तो फैन बैल्ट प्रेजेंट है, डैमेज नहीं, फैन सारे विंग्स प्रेजेंट है, डैमेज नहीं, टुटिया नहीं होया, सिक्योर आ। उसके बाद अपना है जी आ फैन कवर, फैन कवर चैक कर लो सिक्योर है। उस तो बाद अपना आ जाता जी एयर कूलर, एयर कूलर के पिछे लगे आ रेडिएटर, जो माउंटिंग्स सिक्योर है, वैल माउंटेड है, कोई डैमेज नहीं है। उस तो बाद अपना आ जाता जी फ्रेम, जिन्हों पर चासी कह दें, चैक करना ये कोई रस्ट तो नहीं लगी, रस्ट मतलब कोई जर तो नहीं लगी ये उत्ते। स्टेयरिंग रॉड चैक कर लो, कोई प्ले तो नहीं है, कोई डैमेज तो नहीं है, उन्होंने शेक करके देखो कोई प्ले तो नहीं तुम दिख रही। फिर आ गया जी अपना स्टेयरिंग बॉक्स, चैक कर लो कि नट एंड बोल्ट है, तो अपना कोई लीक नहीं है। उस तो बाद अपना आ जाता जी हुड शॉक, तो हुड ब्रैकेट चैक कर लो, डैमेज तो नहीं है कोई ये उत्ते, पर सिक्योर आ,
ਅਤੇ ਜਿਹੜੀ ਹੁੱਡ ਲੈਚ ਸਿਕਿਓਰ ਆ, ਕੋਈ ਡੈਮੇਜ ਨਹੀਂ ਹੈਗਾ। ਅਤੇ ਜਿਹੜਾ ਆਪਣਾ ਮੱਡ ਗਾਰਡ ਆ ਸਿਕਿਓਰ ਆ, ਵੈਲ ਮਾਊਂਟਡ ਆ। ਹੁਣ ਆਪਾਂ ਆਪਣੇ ਜਿਹੜੇ ਇੰਟਰਨਲ ਕੰਪੋਨੈਂਟਸ ਆ ਉਹਨਾਂ ਦੀ ਇੰਸਪੈਕਸ਼ਨ ਕਰਦੇ ਹਾਂ। ਉਹਨਾਂ ਦੇ ਵਿੱਚ ਦੋ ਤਰ੍ਹਾਂ ਦੇ ਕੰਪੋਨੈਂਟਸ ਆ ਜਾਂਦੇ ਆ। ਸਭ ਤੋਂ ਪਹਿਲਾਂ ਆਪਣੇ ਆ ਜਾਂਦੇ ਆ ਸਸਪੈਂਸ਼ਨ ਕੰਪੋਨੈਂਟਸ, ਅਤੇ ਆਪਣੇ ਆ ਜਾਂਦੇ ਉਹ ਤੋਂ ਬਾਅਦ ਬ੍ਰੇਕ ਕੰਪੋਨੈਂਟਸ। ਸਸਪੈਂਸ਼ਨ ਕੰਪੋਨੈਂਟਸ ਦੇ ਆਪਣੇ ਆ ਜਾਂਦੇ ਆ ਲੀਫ ਸਪ੍ਰਿੰਗ ਜਿਹਨੂੰ ਆਪਾਂ ਕੰਬਾਣੀਆਂ ਕਹਿ ਦਿੰਦੇ ਹਾਂ। ਉਹਦੇ ਨਾਲ ਆਪਣੇ ਲੱਗੇ ਆ ਯੂ ਬੋਲਟ ਦੇ ਨਾਲ ਲੱਗਿਆ ਆਪਣਾ ਸ਼ੌਕ ਐਬਜ਼ੋਰਬਰ। ਅਤੇ ਬ੍ਰੇਕ ਕੰਪੋਨੈਂਟ ਦੇ ਵਿੱਚ ਆਪਣੇ ਆ ਜਾਂਦੇ ਆ ਜੀ ਬ੍ਰੇਕ ਚੇਂਬਰ ਲੱਗਿਆ ਇੱਕ, ਬ੍ਰੇਕ ਚੇਂਬਰ ਨਾਲ ਲੱਗੀ ਆਪਣੀ ਪੁਸ਼ ਰੋਡ ਨਾਲ ਲੱਗਿਆ ਆਪਣਾ ਸਲੈਕ ਐਡਜਸਟਰ। ਸਲੈਕ ਐਡਜਸਟਰ ਨਾਲ ਦੋ ਪਿੰਨਾਂ ਲੱਗੀਆਂ ਹੁੰਦੀਆਂ, ਉਹਨੂੰ ਕਹਿੰਦੇ ਕੁਆਟਰ ਪਿੰਨਸ। ਅਤੇ ਆਪਾਂ ਚੈੱਕ ਕਰਨਾ ਸਾਰਾ ਜਿਹੜਾ ਸਿਸਟਮ ਹੈ ਸਸਪੈਂਸ਼ਨ ਦਾ ਅਤੇ ਬ੍ਰੇਕ ਦਾ, ਵੈਲ ਮਾਊਂਟਡ ਸਿਕਿਓਰ ਹੈ, ਕੋਈ ਡੈਮੇਜ ਨਹੀਂ ਹੈਗਾ। ਫਿਰ ਆਪਾਂ ਕਰ ਲੈਣਾ ਜੀ ਟਾਇਰ ਦੀ ਇੰਸਪੈਕਸ਼ਨ। ਸਭ ਤੋਂ ਪਹਿਲਾਂ ਟਾਇਰ ਦੀ ਟ੍ਰੈਡ ਚੈੱਕ ਕਰਨੀ ਹੈ, ਜਿਹਨੂੰ ਗੁੱਡੀ ਕਹਿ ਦਿੰਦੇ ਹਾਂ ਵੀ ਗੁੱਡੀ ਆ। ਉਸ ਤੋਂ ਬਾਅਦ ਸਾਈਡ ਵਾਲ ਚੈੱਕ ਕਰਨੀ ਹੈ, ਅਤੇ ਚੈੱਕ ਕਰਨਾ ਕੋਈ ਕੱਟ ਨਹੀਂ, ਉਹਦੇ ਉੱਤੇ ਕੋਈ ਕਰੈਕ ਨਹੀਂ। ਅਤੇ ਆਪਾਂ ਬੀਡ ਚੈੱਕ ਕਰਨੀ ਹੈ, ਬੀਡ ਦੇ ਉੱਤੇ ਕੋਈ ਲੀਕ ਨਹੀਂ ਹੈਗੀ। ਬੀਡ ਉਹਨੂੰ ਕਹਿੰਦੇ ਹਾਂ ਜਿੱਥੇ ਆਪਣਾ ਟਾਇਰ ਅਤੇ ਰਿਮ ਮੀਟ ਕਰਦਾ, ਜਿੱਥੇ ਇਕੱਠਾ ਹੁੰਦਾ ਉਹਨੂੰ ਬੀਡ ਕਹਿ ਦਿੰਦੇ, ਉਹਦੇ ਉੱਤੇ ਲੀਕ ਆ ਜਾਂਦੀ ਹੈ, ਉਹ ਚੈੱਕ ਕਰਨੀ ਹੈ। ਫਿਰ ਆਪਾਂ ਰਿਮ ਚੈੱਕ ਕਰ ਲੈਣਾ, ਰਿਮ ਦੇ ਉੱਤੇ ਕਰੈਕ ਕੋਈ ਨਹੀਂ ਹੈਗਾ। ਉਹ ਤੋਂ ਬਾਅਦ ਆਪਾਂ ਚੈੱਕ ਕਰ ਲੈਣਾ ਲੱਗਨਟਸ ਜਿਹੜੇ ਆਪਣੇ ਸਾਰੇ ਟਾਈਟ ਹੈ, ਸਿਕਿਓਰ ਹੈ, ਕੋਈ ਡੈਮੇਜ ਨਹੀਂ ਹੈਗਾ। ਹੱਬ ਆਇਲ ਦਾ ਲੈਵਲ ਸਹੀ ਆ, ਅਤੇ ਇਹਦੇ ਵਿੱਚ ਰੀਡਿੰਗ ਹੁੰਦੀ ਹੈ ਐਡ ਮਾਰਕ ਦੀ ਅਤੇ ਫੁੱਲ ਦੀ, ਅਤੇ ਫੁੱਲ ਅਤੇ ਐਡ ਦੇ ਵਿੱਚ ਹੋਣਾ ਚਾਹੀਦਾ। ਫਿਰ ਟਾਇਰ ਪ੍ਰੈਸ਼ਰ ਚੈੱਕ ਕਰ ਲੈਣਾ ਕਿ ਟਾਇਰ ਪ੍ਰੈਸ਼ਰ ਆਪਾਂ ਨੂੰ ਸਹੀ ਰਿਹਾ, ਟਾਇਰ ਦਬਿਆ ਤਾਂ ਨਹੀਂ ਹੋਇਆ। ਫਿਰ ਉਸ ਤੋਂ ਬਾਅਦ ਆਪਾਂ ਚੈੱਕ ਕਰ ਜਿਹੜੀ ਕੈਪ ਲੱਗੀ, ਏਅਰ ਵੈਲਵ ਕੈਪ ਕਹਿ ਦਿੰਦੇ ਹਾਂ, ਲੀਕ ਤਾਂ ਨਹੀਂ ਹੈਗੀ, ਅਤੇ ਆਪਣੀ ਕੈਪ ਸਿਕਿਓਰ ਆ। ਹੁਣ ਆਪਣੇ ਖੱਬੇ ਪਾਸੇ ਦੀ ਇੰਸਪੈਕਸ਼ਨ ਕੰਪਲੀਟ ਹੈ, ਅਤੇ ਆਪਾਂ ਸੱਜੇ ਪਾਸੇ ਜਾਣਾ। ਧਿਆਨ ਰੱਖਿਓ ਹੋਏ ਤੁਹਾਡੇ ਮਿਰਰ ਵੱਜੇ ਨਾ। ਹੁਣ ਆਪਾਂ ਤਿਆਰ ਹਾਂ ਜੀ ਸੱਜੇ ਪਾਸੇ ਇੰਸਪੈਕਸ਼ਨ ਕਰਨ ਲਈ। ਸਭ ਤੋਂ ਪਹਿਲਾਂ ਫਲੂਇਡ ਚੈੱਕ ਕਰਨਾ ਹੈ, ਚੈੱਕ ਕਰ ਲਓ ਜਿਹੜਾ ਕੂਲੈਂਟ ਲੈਵਲ ਹੈ ਮਿਨੀਮਮ ਅਤੇ ਮੈਕਸੀਮਮ ਦੇ ਵਿੱਚ ਆ, ਚੈੱਕ ਕਰ ਲਓ ਜਿਹੜੀ ਕੂਲੈਂਟ ਕੈਪ ਆ ਉਹ ਸਿਕਿਓਰ ਆ। ਉਸ ਤੋਂ ਬਾਅਦ ਆਪਣਾ ਏਅਰ ਫਿਲਟਰ ਹਾਊਸਿੰਗ ਆ ਗਈ, ਚੈੱਕ ਕਰ ਲਓ ਏਅਰ ਫਿਲਟਰ ਹਾਊਸਿੰਗ ਸਿਕਿਓਰ ਆ, ਵੈਲ ਮਾਊਂਟਡ ਹੈ, ਅਤੇ ਇਹਦੇ ਵਿੱਚ ਕੋਈ ਓਬਸਟਰਕਸ਼ਨ ਜਾਂ ਰੌਕਸ ਨਹੀਂ ਹੈਗੇ। ਚੈੱਕ ਕਰ ਲਓ ਆਪਣਾ ਇੰਡੀਕੇਟਰ ਜਿਹੜਾ ਏਅਰ ਫਿਲਟਰ ਨੂੰ ਚੇਂਜ ਕਰਨ ਵਾਲਾ ਸਹੀ ਆ। ਹੁਣ ਆਪਾਂ ਚੈੱਕ ਕਰ ਲੈਣਾ ਇੰਜਨ ਹੈੱਡ ਕੈਸਕਿਟ, ਲੀਕ ਨਹੀਂ ਹੈਗੀ, ਸਿਕਿਓਰ ਆ। ਆਪਣੇ ਇੱਥੇ ਦੋ ਕੰਪੋਨੈਂਟ ਆ ਜਾਂਦੇ ਆ ਜੀ, ਆਪਣਾ ਆ ਜਾਂਦਾ ਐਗਜ਼ੋਸਟ ਅਤੇ ਆ ਜਾਂਦਾ ਟਰਬੋ। ਐਗਜ਼ੋਸਟ ਅਤੇ ਟਰਬੋ 'ਤੇ ਚੈੱਕ ਕਰ ਲਓ ਕੋਈ ਬਲੈਕ ਸਮੋਕ ਨਹੀਂ ਹੈਗਾ, ਅਤੇ ਵੈਲ ਮਾਊਂਟਡ ਐਂਡ ਸਿਕਿਓਰ ਆ। ਹੋਜ਼ਿਸ ਅਤੇ ਕਲੈਂਪਸ ਸਿਕਿਓਰ ਹੈ, ਵੈਲ ਮਾਊਂਟਡ ਹੈ, ਕੋਈ ਡੈਮੇਜ ਨਹੀਂ ਹੈਗਾ। ਵਬਾਸਤੋ ਸਿਕਿਓਰ ਹੈ, ਵੈਲ ਮਾਊਂਟਡ ਹੈ, ਕੋਈ ਡੈਮੇਜ ਨਹੀਂ ਹੈਗਾ। ਫਿਰ ਆਪਾਂ ਚੈੱਕ ਕਰ ਲੈਣੇ ਫੈਨਸ, ਕਿਉਂਕਿ ਇੱਧਰੋਂ ਡੈਮੇਜ ਹੋ ਸਕਦੇ ਆ, ਕਿਉਂਕਿ ਆਪਾਂ ਖੱਬੇ ਪਾਸੋਂ ਚੈੱਕ ਕੀਤੇ ਹਾਂ ਸਿਕਿਓਰ ਸੀ, ਕੋਈ ਡੈਮੇਜ ਨਹੀਂ ਸੀ, ਅਤੇ ਆਪਾਂ ਦੁਬਾਰਾ ਫਿਰ ਸੱਜੇ ਪਾਸੇ ਚੈੱਕ ਕਰਨੇ ਆ। ਇੱਧਰੋਂ ਫਿਰ ਆਪਣਾ ਫੈਨ ਕਵਰ ਸਿਕਿਓਰ ਹੈ, ਕੋਈ ਡੈਮੇਜ ਨਹੀਂ ਹੈਗਾ। ਏਅਰ ਕੂਲਰ, ਰੇਡੀਏਟਰ ਅਤੇ ਮਾਊਂਟਸ ਸਿਕਿਓਰ ਆ। ਆਪਣਾ ਜਿਹੜਾ ਫਰੇਮ ਆ ਗਿਆ, ਫਿਰ ਤੋਂ ਫਰੇਮ ਚਾਸੀ ਜਿਹਨੂੰ ਕਹਿ ਦਿੰਦੇ ਆ, ਸਿਕਿਓਰ ਆ ਅਤੇ ਵੈਲ ਮਾਊਂਟਡ ਹੈ, ਕੋਈ ਰਸਟ ਨਹੀਂ ਹੈਗੀ, ਜਰ ਨਹੀਂ ਲੱਗੀ। ਫਿਊਲ ਫਿਲਟਰ ਸਿਕਿਓਰ ਆ ਅਤੇ ਲੀਕ ਨਹੀਂ ਹੈਗੀ। ਆਪਣਾ ਆ ਗਿਆ ਜੀ ਹੁੱਡ ਸ਼ੌਕ, ਹੁੱਡ ਬ੍ਰੈਕਟ, ਬੰਪਰ ਸਿਕਿਓਰ ਹੈ, ਵੈਲ ਮਾਊਂਟਡ ਹੈ, ਕੋਈ ਡੈਮੇਜ ਨਹੀਂ ਹੈਗਾ। ਹੁੱਡ ਲੋਕ ਸਿਕਿਓਰ ਹੈ, ਮੱਡ ਗਾਰਡ ਜਿਹੜਾ ਆਪਣਾ ਹੈਗਾ ਸਿਕਿਓਰ ਹੈ, ਕੋਈ ਡੈਮੇਜ ਨਹੀਂ ਹੈਗਾ। ਹੁਣ ਫਿਰ ਤੋਂ ਹੀ ਆਪਣੇ ਸੇਮ ਕੰਪੋਨੈਂਟ ਆ ਗਏ। ਕਿਹੜੇ ਕੰਪੋਨੈਂਟ ਹੈ ਜੀ? ਉਹੀ ਸਸਪੈਂਸ਼ਨ ਕੰਪੋਨੈਂਟ ਅਤੇ ਬ੍ਰੇਕ ਕੰਪੋਨੈਂਟ। ਸਸਪੈਂਸ਼ਨ ਕੰਪੋਨੈਂਟ ਦੇ ਵਿੱਚ ਆਪਣੇ ਹੈਗੇ ਜੀ ਲੀਫ ਸਪ੍ਰਿੰਗ, ਕੰਬਾਣੀਆਂ, ਯੂ ਬੋਲਟ, ਸ਼ੌਕ ਐਬਜ਼ੋਰਬਰ। ਚੈੱਕ ਕਰ ਲਓ ਸਾਰੇ ਵੈਲ ਮਾਊਂਟਡ ਹੈ, ਸਿਕਿਓਰ ਹੈ। ਉਸ ਤੋਂ ਬਾਅਦ ਆਪਣਾ ਆ ਗਿਆ ਜੀ ਬ੍ਰੇਕ ਚੇਂਬਰ, ਪੁਸ਼ ਰੋਡ, ਸਲੈਕ ਐਡਜਸਟਰ। ਇਹ ਚੈੱਕ ਕਰ ਲਓ ਜਿਹੜਾ ਕੁਆਟਰ ਪਿੰਨ ਆ ਉਹ ਪ੍ਰੈਜੈਂਟ ਹੈ। ਉਸ ਤੋਂ ਬਾਅਦ ਆਪਣੀ ਟਾਇਰ ਦੀ ਇੰਸਪੈਕਸ਼ਨ ਆ ਜਾਣੀ, ਸਾਈਡ ਵਾਲ ਦੋਨੋਂ ਇਨਸਾਈਡ ਆਊਟਸਾਈਡ, ਟਰੈਡ ਸਹੀ ਆ ਅਤੇ ਸਾਈਡ ਵਾਲ ਆਊਟਸਾਈਡ ਸਹੀ ਆ, ਕੋਈ ਡੈਮੇਜ ਨਹੀਂ ਹੈਗਾ। ਬੀਡ ਚੈੱਕ ਕਰ ਲੈਣੀ, ਲੀਕ ਨਹੀਂ ਹੈਗੀ। ਰਿਮ ਚੈੱਕ ਕਰ ਲਓ, ਕਰੈਕ ਨਹੀਂ ਹੈਗਾ। ਲੱਗਨਟਸ ਆਪਾਂ ਸਾਰੇ ਚੈੱਕ ਕਰ ਲੈਣੇ ਜਿੱਦਾਂ ਪਹਿਲਾਂ ਚੈੱਕ ਕੀਤੇ ਆ। ਹੱਬ ਆਇਲ ਚੈੱਕ ਕਰ ਲਓ, ਲੀਕ ਨਹੀਂ ਹੈਗੀ, ਲੈਵਲ ਸਹੀ ਆ। ਉਸ ਤੋਂ ਬਾਅਦ ਆਪਾਂ ਚੈੱਕ ਕਰ ਲੈਣਾ
ਕਿ ਟਾਇਰ ਪ੍ਰੈਸ਼ਰ ਸਹੀ ਆ। ਇੱਥੇ ਆਪਣੀ ਅੰਡਰਹੁੱਡ ਇਨਸਪੈਕਸ਼ਨ ਜਿਹੜੀ ਉਹ ਕੰਪਲੀਟ ਹੋ ਗਈ ਅਤੇ ਆਪਾਂ ਹੁੱਡ ਨੂੰ ਬੰਦ ਕਰ ਦੇਣਾ। ਬੰਦ ਕਰਨ ਤੋਂ ਬਾਅਦ ਆਪਾਂ ਚੈੱਕ ਕਰਨਾ ਕਿ ਇਹ ਖੁੱਲ੍ਹਦੀ ਤਾਂ ਨਹੀਂ ਹੈਗੀ। ਆਪਾਂ ਅਨਕਪਲ ਕਰਨਾ ਟਰੈਕਟਰ ਨੂੰ ਟ੍ਰੇਲਰ ਤੋਂ ਅਤੇ ਦੁਬਾਰਾ ਫਿਰ ਕਪਲ ਕਰਨਾ ਟਰੈਕਟਰ ਨੂੰ ਟ੍ਰੇਲਰ ਦੇ ਨਾਲ। ਅਤੇ ਅਨਕਪਲਿੰਗ ਕਪਲਿੰਗ ਪ੍ਰੋਸੀਜਰ ਆਪਾਂ ਕਰਨਾ ਹੈ, ਇਹ ਆਪਣਾ ਪਾਰਟ ਦੂਜਾ, ਭਾਗ ਦੂਜਾ, ਜਿਹੜੀ ਤੁਹਾਡੀ ਇੰਸਪੈਕਸ਼ਨ ਹੋਣੀ ਹੈ ਦੂਜਾ ਪਾਰਟ ਹੈ। ਸਭ ਤੋਂ ਪਹਿਲਾਂ ਆਪਾਂ ਨੂੰ ਪਤਾ ਹੈ ਕਿ ਆਪਣਾ ਟਰੈਕ ਐਂਡ ਟ੍ਰੇਲਰ ਸਿਕਿਓਰ ਹੈ, ਪੀਲਾ ਅਤੇ ਲਾਲ ਬਟਨ ਬਾਹਰ ਹੈ। ਉਸ ਤੋਂ ਬਾਅਦ ਉਹਨੇ ਵੀਲ ਬਲੋਕਡ ਹੈ, ਚੌਕਡ ਹੈ। ਹੁਣ ਆਪਾਂ ਕੀ ਕਰਨਾ ਹੈ, ਲੈਂਡਿੰਗ ਗੇਅਰ ਨੂੰ ਥੱਲੇ ਕਰਨਾ ਹੈ। ਦੋ ਗੇਅਰ ਹੁੰਦੇ ਆ ਇਹਦੇ ਵਿੱਚ ਅਤੇ ਆਪਾਂ ਹਾਈ ਗੇਅਰ ਕਰਕੇ ਇਹਨੂੰ ਥੱਲੇ ਕਰਦੇ ਹਾਂ ਕਿਉਂਕਿ ਇਹਦੇ ਉੱਤੇ ਕੋਈ ਵੇਟ ਨਹੀਂ ਹੈਗਾ, ਵਜ਼ਨ ਨਹੀਂ ਹੈਗਾ। ਜਦੋਂ ਹੀ ਇਹਦੀ ਲੈਗਸ, ਲੱਤਾਂ ਥੱਲੇ ਲੱਗ ਜਾਂਦੀਆਂ, ਜ਼ਮੀਨ ਨਾਲ ਲੱਗ ਜਾਂਦੀਆਂ, ਆਪਾਂ ਰੋਕ ਕੇ ਉਹਨੂੰ ਲੋਅ ਗੇਅਰ ਦੇ ਵਿੱਚ ਪਾ ਕੇ ਹੈਂਡਲ ਨੂੰ, ਜਿਹੜਾ ਆਪਣਾ ਹੈਂਡਲ ਨੂੰ ਸਿਕਿਓਰ ਕਰ ਦੇਣਾ। ਸਿਕਿਓਰ ਕਰਨ ਤੋਂ ਬਾਅਦ ਆਪਾਂ ਜਿਹੜੀਆਂ ਲਾਈਨਸ ਆ ਉਹਨੂੰ ਡਿਸਕਨੈਕਟ ਕਰਨਾ। ਤਿੰਨ ਲਾਈਨਾਂ ਆਪਣੀਆਂ, ਲਾਲ ਇਲੈਕਟ੍ਰੀਕਲ ਲਾਈਨ ਜਿਹੜੀ ਬਿਜਲੀ ਵਾਲੀ ਅਤੇ ਬਲੂ ਲਾਈਨ। ਡਿਸਕਨੈਕਟ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਆਪਣੀ ਉਹਦੀ ਪੁਜ਼ੀਸ਼ਨ 'ਤੇ ਪਾਉਣਾ। ਜਿਹੜੀ ਇਲੈਕਟ੍ਰੀਕਲ ਲਾਈਨ ਉਹ 'ਤੇ ਮਾਰਕ ਲੱਗਿਆ ਹੁੰਦਾ ਹੈ, ਆਪਾਂ ਇੱਕ ਪੁਜ਼ੀਸ਼ਨ 'ਚ ਹੀ ਪਾ ਸਕਦੇ ਹਾਂ। ਉਹਨੂੰ ਪ੍ਰੋਪਰਲੀ ਉਹ ਪੁਜ਼ੀਸ਼ਨ 'ਚ ਪਾਉਣਾ, ਇਹ ਰੈੱਡ ਅਤੇ ਬਲੂ ਦੋਨਾਂ ਲਾਈਨਾਂ ਨੂੰ ਲਾ ਦੇਣਾ। ਹਾਂਜੀ, ਉਸ ਤੋਂ ਬਾਅਦ ਪਾ ਕੇ ਆਪਾਂ ਜਿਹੜਾ ਫਿਫਥ ਵੀਲ ਆ ਉਹਨੂੰ ਰਿਲੀਜ਼ ਕਰਨਾ। ਆਪਾਂ ਪਿੰਨ ਕੱਢ ਲੈਣੀ, ਇਹ ਕੈਟਵਾਕ ਦੇ ਅੰਦਰ ਹੁੰਦੀ ਆ, ਪਈ ਹੁੰਦੀ ਆ ਆਪਣੀ ਰਿਲੀਜ਼ ਲੀਵਰ। ਇਹਨੂੰ ਕੱਢ ਕੇ ਆਪਾਂ ਫਿਫਥ ਵੀਲ ਨੂੰ ਰਿਲੀਜ਼ ਕਰ ਦੇਣਾ। ਇੱਕ ਪੈਰ ਆਪਣਾ ਟਾਇਰ ਦੇ ਉੱਤੇ ਰੱਖ ਲਓ ਅਤੇ ਉਹਦੇ ਉੱਤੇ ਇਹਨੂੰ ਝਟਕੇ ਨਾਲ ਬਾਹਰ ਕੱਢ ਲਓ। ਝਟਕੇ ਨਾਲ ਬਾਹਰ ਕੱਢਣਾ ਕਿ ਨਾ ਕਿ ਆਪਣੀ ਪਿੱਠ ਖਰਾਬ ਨਾ ਹੋਵੇ। ਹੁਣ ਤੁਸੀਂ ਦੇਖ ਸਕਦੇ ਪਿੰਨ ਬਾਹਰ ਹੈ ਅਤੇ ਨਟ ਐਂਡ ਬੋਲਟ ਬਾਹਰ ਹੈ। ਹੁਣ ਆਪਾਂ ਜਿਹੜੀ ਰਿਲੀਜ਼ ਲੀਵਰ ਹੈ ਉਹਨੂੰ ਕੈਟਵਾਕ ਦੇ ਵਿੱਚ ਦੁਬਾਰਾ ਪਾ ਦੇਣਾ। ਪਾਉਣ ਤੋਂ ਆਪਾਂ ਟਰੱਕ ਦੇ ਅੰਦਰ ਜਾਣਾ। ਟਰੱਕ ਦੇ ਅੰਦਰ ਜਾ ਕੇ ਹੁਣ ਆਪਾਂ ਟਰੱਕ ਨੂੰ ਸਟਾਰਟ ਕਰ ਲੈਣਾ। ਸਟਾਰਟ ਕਰਨ ਤੋਂ ਬਾਅਦ ਆਪਾਂ ਟਰੱਕ ਨੂੰ 10% ਅੱਗੇ ਕਰਨਾ ਹੈ, ਮਤਲਬ 6 ਇੰਚ ਅੱਗੇ ਕਰ ਲੈਣਾ। ਹੁਣ ਅੱਗੇ ਕਰਨ ਤੋਂ ਬਾਅਦ ਆਪਾਂ ਕੀ ਕਰਨਾ ਹੈ, ਆਪਣੀ ਕੋਈ ਸਵਿੱਚ ਲੱਗੀ ਆ ਏਅਰਬੈਗ ਡੀਫਲੇਟ ਕਰਨ ਵਾਲੀ, ਏਅਰਬੈਗ ਨੂੰ ਥੱਲੇ। ਉਸ ਤੋਂ ਬਾਅਦ ਆਪਾਂ ਬਾਹਰ ਆਉਣਾ। ਬਾਹਰ ਆ ਕੇ ਆਪਾਂ ਦੋ ਚੀਜ਼ਾਂ ਚੈੱਕ ਕਰਨੀਆਂ, ਜਿਹੜੀਆਂ ਦੋ ਚੀਜ਼ਾਂ ਏ, ਆਪਾਂ ਪਹਿਲੀ ਚੀਜ਼ ਚੈੱਕ ਕਰਨੀ ਆ ਜਿਹੜਾ ਆਪਣਾ ਡੇ ਲਾਈਟ ਵਿਜ਼ੀਬਲ ਹੋਊਗੀ, ਫਿਫਥ ਵੀਲ ਲੱਗਿਆ ਆਪਣਾ ਅਤੇ ਟ੍ਰੇਲਰ ਦੇ ਐਪਰਨ ਦੇ ਵਿੱਚ। ਹੁਣ ਤੁਸੀਂ ਦੇਖ ਸਕਦੇ ਆ ਕਿ ਜਿਹੜਾ ਗੈਪ ਆ ਉਹ ਬਣਨਾ ਸ਼ੁਰੂ ਹੋ ਗਿਆ, ਆਪਾਂ ਨੂੰ ਡੇ ਲਾਈਟ ਦਿਖਣ ਲੱਗ ਗਈ ਫਿਫਥ ਵੀਲ ਅਤੇ ਐਪਰਨ ਦੇ ਵਿੱਚ। ਦੂਜੀ ਚੀਜ਼ ਚੈੱਕ ਕਰਨੀ ਆ ਆਪਾਂ, ਲੈਂਡਿੰਗ ਗੇਅਰ ਨੇ ਵੇਟ ਲੈ ਲਿਆ, ਟ੍ਰੇਲਰ ਸਿਕਿਓਰ ਹੋ ਗਿਆ। ਹੁਣ ਆਪਾਂ ਕੀ ਕਰਨਾ, ਦੁਬਾਰਾ ਫਿਰ ਟਰੱਕ ਦੇ ਵਿੱਚ ਜਾਣਾ। ਟਰੱਕ ਦੇ ਵਿੱਚ ਜਾ ਕੇ ਆਪਾਂ ਟਰੱਕ ਨੂੰ 80% ਅੱਗੇ ਕਰ ਦੇਣਾ। ਹੁਣ ਆਪਣਾ ਟਰੱਕ 80% ਅੱਗੇ ਹੋ ਗਿਆ, ਹਜੇ ਵੀ ਟਰੱਕ ਟ੍ਰੇਲਰ ਦੇ ਥੱਲੇ ਆ, ਇਹਨੂੰ ਬਾਹਰ ਨਹੀਂ ਕੱਢਣਾ ਪੂਰਾ। ਪਰ ਦੁਬਾਰਾ ਫਿਰ ਆ ਕੇ ਚੈੱਕ ਕਰਨਾ ਕਿ ਸਾਰਾ ਕੁਝ ਸਹੀ ਆ, ਟ੍ਰੇਲਰ ਦੇ ਲੈਂਡਿੰਗ ਗੇਅਰਸ ਨੇ, ਲੱਤਾਂ ਨੇ ਵੇਟ ਲੈ ਲਿਆ, ਜਿਹੜਾ ਟ੍ਰੇਲਰ ਆਪਣਾ ਸਿਕਿਓਰ ਆ। ਹੁਣ ਆਪਣਾ ਟਰੱਕ ਨੂੰ ਪੂਰੇ ਤਰੀਕੇ ਨਾਲ ਬਾਹਰ ਕੱਢ ਸਕਦੇ ਹਾਂ। ਹਾਂਜੀ, ਹੁਣ ਆਪਾਂ ਟਰੱਕ ਨੂੰ ਇੱਥੇ ਰੋਕ ਲੈਣਾ।
ਰੋਕਣ ਤੋਂ ਬਾਅਦ ਆਪਾਂ ਦੋ ਕੰਮ ਕਰਨੇ ਆ, ਇੱਕ ਤਾਂ ਸਿਟੀ ਹਾਰਨ ਮਾਰਨਾ ਦੋ ਵਾਰ ਅਤੇ ਆਪਾਂ ਫੋਰ ਵੇ ਫਲੈਸ਼ਰ ਔਨ ਕਰ ਦੇਣੇ। ਹੁਣ ਆਪਾਂ ਰੈਡੀ ਹਾਂ ਕਪਲ ਕਰਨ ਲਈ ਟਰੱਕ ਨੂੰ ਟ੍ਰੇਲਰ ਨਾਲ ਜੋੜਨ ਲਈ। ਹੁਣ ਜਦੋਂ ਆਪਾਂ ਬੈਕ ਕਰਦੇ ਹਾਂ ਟਰੱਕ ਨੂੰ, ਕਈ ਵਾਰ ਉਹ ਟ੍ਰੇਲਰ ਨਾਲ ਸਟ੍ਰੇਟ ਨਹੀਂ ਆਉਂਦਾ। ਜੇ ਉਹ ਨਹੀਂ ਆਵੇ ਤਾਂ ਨੋ ਪ੍ਰੋਬਲਮ, ਕੋਈ ਚੱਕਰ ਵਾਲੀ ਗੱਲ ਨਹੀਂ, ਆਪਾਂ ਅੱਗੇ ਪਿੱਛੇ ਜਿੰਨਾ ਮਰਜ਼ੀ ਕਰ ਸਕਦੇ ਹਾਂ ਉਹਨੂੰ ਟ੍ਰੇਲਰ ਨਾਲ ਸਟ੍ਰੇਟ ਕਰਨ ਲਈ। ਅਤੇ ਆਪਾਂ ਟ੍ਰੇਲਰ ਦੇ ਕੋਲ ਲਿਆ ਕੇ ਟਰੈਕਟਰ ਨੂੰ ਰੋਕ ਦੇਣਾ, ਰੋਕ ਕੇ ਆਪਾਂ ਬਾਹਰ ਆਉਣਾ। ਬਾਹਰ ਆ ਕੇ ਆਪਾਂ ਚੀਜ਼ਾਂ ਚੈੱਕ ਕਰਨੀਆਂ, ਜਿਹੜੀ ਸਭ ਤੋਂ ਪਹਿਲੀ ਚੀਜ਼ ਹੈ ਆਪਾਂ ਚੈੱਕ ਕਰਨੀ ਆ ਕਿ ਟ੍ਰੇਲਰ ਦਾ ਸੀ ਵੀ ਸਟਿੱਕਰ ਵੈਲਿਡ ਹੈ, ਕਮਰਸ਼ਲ ਵਹੀਕਲ ਇੰਸਪੈਕਸ਼ਨ ਸਟਿੱਕਰ ਵੈਲਿਡ ਹੈ, ਉਹ ਚੈੱਕ ਕਰ ਲੈਣਾ। ਉਹ ਚੈੱਕ ਕਰਨ ਤੋਂ ਬਾਅਦ ਆਪਾਂ ਚੈੱਕ ਕਰਨਾ ਹੈ ਕਿ ਜਿਹੜੇ ਟ੍ਰੇਲਰ ਦੇ ਵੀਲਸ ਹੈ ਉਹ ਚੌਕਡ ਆ। ਇਹਨੂੰ ਆਪਾਂ ਨਵਾਂ ਟ੍ਰੇਲਰ ਮੰਨ ਕੇ ਚੱਲਣਾ ਕਿ ਨਵਾਂ ਟ੍ਰੇਲਰ ਆਪਾਂ ਜੋੜਨ ਲੱਗੇ ਹਾਂ। ਹੁਣ ਆਪਾਂ ਇਹਦੀ ਇੰਸਪੈਕਸ਼ਨ ਕਰ ਲੈਣੀ, ਗਲੈਡ ਹੈਂਡ ਚੈੱਕ ਕਰ ਲਓ, ਇਲੈਕਟ੍ਰੀਕਲ ਬਾਕਸ ਚੈੱਕ ਕਰ ਲਓ, ਅਤੇ ਆਪਣਾ ਕਿੰਗ ਪਿੰਨ ਲੱਗਿਆ ਟ੍ਰੇਲਰ ਨੂੰ ਆਪਾਂ ਚੈੱਕ ਕਰ ਲੈਣਾ ਕਿ ਇਹਦੇ ਵਿੱਚ ਕੋਈ ਡੈਮੇਜ ਨਹੀਂ ਹੈਗੀ, ਕੁਝ ਫਸਿਆ ਨਹੀਂ ਹੈਗਾ ਟਰੈਕਟਰ ਦੇ ਟ੍ਰੇਲਰ ਦੇ ਵਿੱਚ। ਹੁਣ ਆਪਾਂ ਟਰੈਕਟਰ ਦੀ ਇੰਸਪੈਕਸ਼ਨ ਕਰ ਲੈਣੀ, ਫਿਫਥ ਵੀਲ ਚੈੱਕ ਕਰ ਲਓ, ਗਰੀਸ ਦਾ ਕੋਈ ਡੈਮੇਜ ਨਹੀਂ ਹੈਗਾ, ਜੋਜ ਓਪਨ ਹੈ, ਫਿਫਥ ਵੀਲ ਵੈਲ ਮਾਊਂਟਡ ਹੈ। ਆਪਾਂ ਇੱਥੇ ਜਿਹੜੇ ਕਪਲਿੰਗ ਕੰਪੋਨੈਂਟਸ ਆ ਜਿਹੜੇ ਟਰੱਕ ਨੂੰ ਟ੍ਰੇਲਰ ਨਾਲ ਜੋੜਦੇ ਆ ਉਹਨਾਂ ਦੇ ਉੱਤੇ ਜ਼ਿਆਦਾ ਧਿਆਨ ਦੇਣਾ। ਬਾਕੀ ਕੰਪੋਨੈਂਟਸ ਆਪਾਂ ਚੈੱਕ ਕਰ ਸਕਦੇ ਹਾਂ, ਦੇਖ ਸਕਦੇ ਹਾਂ, ਬਟ ਲੋੜ ਨਹੀਂ। ਜਿਹੜਾ ਆਪਣਾ ਮੇਨ ਫੋਕਸ ਹੈ ਉਹ ਚਾਹੀਦਾ ਸਿਰਫ ਅਤੇ ਸਿਰਫ ਕਪਲਿੰਗ ਅਤੇ ਅਨਕਪਲਿੰਗ ਕੰਪੋਨੈਂਟਸ ਦੇ ਵਿੱਚ, ਜਿਹੜਾ ਕਿ ਫਿਫਥ ਵੀਲ ਹੈ ਅਤੇ ਕਿੰਗ ਪਿੰਨ ਹੈ। ਹੁਣ ਆਪਾਂ ਜਿਹੜਾ ਫਿਫਥ ਵੀਲ ਹੈ ਉਹਨੂੰ ਟਿਲਟ ਪੋਜੀਸ਼ਨ ਦੇ ਵਿੱਚ ਕਰ ਦੇਣਾ, ਇੱਦਾਂ ਥੱਲੇ ਨੂੰ ਕਰ ਦੇਣਾ ਤਾਂ ਕਿ ਉਹ ਟ੍ਰੇਲਰ ਦੇ ਵਿੱਚ ਫਸ ਨਾ ਜਾਵੇ। ਹੁਣ ਆਪਾਂ ਰੈਡੀ ਹਾਂ ਟਰੈਕਟਰ ਨੂੰ ਟ੍ਰੇਲਰ ਦੇ ਨਾਲ ਕਪਲ ਕਰਨ ਦੇ ਲਈ। ਹੁਣ ਆਪਾਂ ਟਰੱਕ ਦੇ ਵਿੱਚ ਜਾਣਾ, ਰਿਵਰਸ ਗੀਅਰ ਪਾ ਕੇ ਟਰੱਕ ਨੂੰ ਟ੍ਰੇਲਰ ਦੇ ਨੇੜੇ ਲੈ ਕੇ ਆਉਣਾ। ਆਪਾਂ ਪਿੱਛੇ ਕਰ ਲੈਣਾ, ਉਨਾ ਕੁ ਪਿੱਛੇ ਜਾਣਾ ਹੈ ਕਿ ਆਪਣਾ ਜਿਹੜਾ 10% ਹੈ ਉਹ ਟਰੈਕਟਰ ਟ੍ਰੇਲਰ ਦੇ ਅੰਦਰ ਚਲੇ ਜਾਵੇ, ਜਾਂ ਆਪਣਾ ਫਿਫਥ ਵੀਲ ਆਲਮੋਸਟ ਟੱਚ ਕਰ ਜਾਵੇ ਟ੍ਰੇਲਰ ਦੇ ਫਰੰਟ ਦੇ ਉੱਤੇ। ਬਸ ਆਪਾਂ ਇੰਨਾ ਕੁ ਅੱਗੇ ਆਉਣਾ। ਹੁਣ ਆਪਾਂ ਬਾਹਰ ਆ ਜਾਣਾ, ਬਾਹਰ ਆ ਕੇ ਆਪਾਂ ਦੋ ਚੀਜ਼ਾਂ ਚੈੱਕ ਕਰਨੀਆਂ। ਸਭ ਤੋਂ ਪਹਿਲੀ ਚੀਜ਼ ਚੈੱਕ ਕਰਨੀ, ਹਾਈਟ ਸਹੀ ਆ, ਉੱਪਰ ਥੱਲੇ ਤਾਂ ਨਹੀਂ ਹੈਗਾ। ਉਸ ਤੋਂ ਬਾਅਦ ਆਪਾਂ ਟਰੈਕਟਰ ਦੇ ਆ ਟ੍ਰੇਲਰ ਦੇ ਥੱਲੇ ਜਾਣਾ, ਅੰਦਰ ਜਾ ਕੇ ਕਰਨਾ ਏਅਰ ਬੈਗ ਦੀ ਟ੍ਰੇਲਰ ਵਿੱਚ ਅਲਾਈਨਡ ਆ ਥੱਲੇ ਕਰ ਦੇਣੀ। ਸਭ ਤੋਂ ਪਹਿਲਾਂ ਕੰਮ ਆਪਾਂ ਇਹ ਕਰਨਾ, ਏਅਰ ਬੈਗ ਦੀ ਸਵਿੱਚ ਥੱਲੇ ਕਰ ਦੇਣੀ। ਦੋ ਚੀਜ਼ਾਂ ਚੈੱਕ ਕਰਨ ਤੋਂ ਬਾਅਦ ਆਪਾਂ ਗੇਅਰ ਪਾਉਣਾ ਹੈ, ਆਪਾਂ ਟਰੈਕਟਰ ਦੇ ਬ੍ਰੇਕਾਂ ਰਿਲੀਜ਼ ਕਰਨੀਆਂ, ਫਿਰ ਸਾਰਾ ਕੁਝ ਕਰਨਾ, ਬਟ ਸਭ ਤੋਂ ਪਹਿਲਾਂ ਏਅਰ ਬੈਗ ਦੀ ਸਵਿੱਚ ਥੱਲੇ ਕਰ ਦੇਣੀ। ਹੁਣ ਆਪਾਂ ਟਰੈਕਟਰ ਨੂੰ ਪਿੱਛੇ ਕਰਨਾ, ਉਨਾ ਕੁ ਪਿੱਛੇ ਕਰਨਾ ਕਿ ਫਿਫਥ ਵੀਲ ਆਪਣਾ ਟ੍ਰੇਲਰ ਦੇ ਥੱਲੇ ਆ ਜਾਵੇ, ਜ਼ਿਆਦਾ ਪਿੱਛੇ ਨਹੀਂ ਕਰਨਾ ਕਿਉਂਕਿ ਕਿੰਗ ਪਿੰਨ ਦੇ ਵਿੱਚ ਡੈਮੇਜ ਹੋ ਜੂਗਾ, ਫਸ ਜੂਗਾ। ਬਸ ਇੰਨਾ ਕੁ ਪਿੱਛੇ ਕਰਕੇ ਟਰੱਕ ਨੂੰ ਰੋਕ ਦੇਣਾ। ਰੋਕਣ ਤੋਂ ਬਾਅਦ ਆਪਾਂ ਜਿਹੜੀ ਏਅਰ ਬੈਗ ਹੈ ਉਹਨੂੰ ਉੱਤੇ ਕਰ ਦੇਣਾ। ਉੱਤੇ ਕਰਨ ਤੋਂ ਬਾਅਦ ਆਪਾਂ ਬਾਹਰ ਆ ਜਾਣਾ, ਬਾਹਰ ਆ ਕੇ ਆਪਾਂ ਦੋ ਚੀਜ਼ਾਂ ਚੈੱਕ ਕਰਨੀਆਂ। ਸਭ ਤੋਂ ਪਹਿਲੀ ਚੀਜ਼ ਕਿ ਫਿਫਥ ਵੀਲ ਅਤੇ ਐਪਰਨ ਦੇ ਵਿੱਚ ਕੋਈ ਗੈਪ ਨਹੀਂ ਹੈਗਾ, ਡੇ ਲਾਈਟ ਨਹੀਂ ਹੈਗੀ। ਹੁਣ ਆਪਾਂ ਦੁਬਾਰਾ ਇੱਕ ਚੀਜ਼ ਹੋਰ ਚੈੱਕ ਕਰ ਲੈਣੀ ਕਿ ਜਿਹੜੀ ਕਿੰਗ ਪਿੰਨ ਆ ਉਹ ਪ੍ਰੋਪਰ ਅਲਾਈਨਡ ਹੈ ਫਿਫਥ ਵੀਲ ਦੇ ਨਾਲ, ਤਾਂ ਕਿ ਉਹ ਸਟ੍ਰੇਟ ਵਿੱਚ ਜਾਊਗਾ। ਹੁਣ ਆਪਾਂ ਦੁਬਾਰਾ ਫਿਰ ਅੰਦਰ ਜਾਣਾ ਤਾਂ ਆਪਾਂ ਟਰੈਕਟਰ ਨੂੰ ਟ੍ਰੇਲਰ ਨਾਲ ਕਪਲ ਕਰ ਦੇਣਾ। ਅੰਦਰ ਜਾ ਕੇ ਰਿਵਰਸ ਗੇਅਰ ਪਾ ਕੇ ਟਰੱਕ ਨੂੰ ਟ੍ਰੇਲਰ ਨਾਲ ਕਪਲ ਕਰ ਦੇਣਾ। ਨਾ ਜ਼ਿਆਦਾ ਹੌਲੀ ਹੋਵੇ, ਨਾ ਜ਼ਿਆਦਾ ਤੇਜ਼ ਹੋਵੇ, ਕਿ ਜੇ ਹੌਲੀ ਕਰੂੰਗੇ ਤਾਂ ਕਈ ਵਾਰ ਉਹ ਕਪਲ ਨਹੀਂ ਹੁੰਦਾ ਪ੍ਰੋਪਰ, ਜੇ ਤੇਜ਼ ਕਰਦੇ ਹਾਂ ਤਾਂ ਆਪਾਂ ਡੈਮੇਜ ਕਰ ਸਕਦੇ ਹਾਂ ਫਿਫਥ ਵੀਲ ਅਤੇ ਕਿੰਗ ਪਿੰਨ ਨੂੰ। ਕਪਲ ਕਰਨ ਤੋਂ ਬਾਅਦ ਆਪਾਂ ਦੋ ਵਾਰ ਟੱਗ ਟੈਸਟ ਕਰਨਾ ਤਾਂ ਕਿ ਆਪਾਂ ਚੈੱਕ ਕਰ ਲਈਏ ਕਿ ਪ੍ਰੋਪਰ ਕਪਲ ਹੋ ਗਿਆ। ਦੋ ਵਾਰ ਝਟਕਾ ਮਰਾਉਣ ਤੋਂ ਬਾਅਦ ਆਪਾਂ ਕਨਫਰਮ ਹੈ ਕਿ ਕਿੰਗ ਪਿੰਨ ਫਿਫਥ ਵੀਲ ਨਾਲ ਲੌਕਡ ਹੋ ਗਈ।
ਹੁਣ ਆਪਾਂ ਬਾਹਰ ਆਉਣਾ ਹੈ, ਬਾਹਰ ਆ ਕੇ ਆਪਾਂ ਵਿਜੂਅਲ ਇੰਸਪੈਕਸ਼ਨ ਕਰਨੀ ਹੈ, ਦੇਖਣਾ ਹੈ ਕਿ ਵਾਕਿਆ 'ਚ ਲੌਕ ਹੋ ਗਈ ਕਿ ਨਹੀਂ ਹੋਈ ਕਿੰਗ ਪਿੰਨ ਫਿਫਥ ਵੀਲ ਨਾਲ। ਸਭ ਤੋਂ ਪਹਿਲੀ ਇੰਡੀਕੇਸ਼ਨ ਹੈ ਨਟ ਬੋਲਟ ਜਿਹੜਾ ਆਪਾਂ ਖਿੱਚਿਆ ਸੀ ਅੰਦਰ ਵੜ ਗਿਆ, ਅਤੇ ਆਪਾਂ ਦੁਬਾਰਾ ਅੰਦਰ ਜਾ ਕੇ ਟ੍ਰੇਲਰ ਦੇ ਚੈੱਕ ਕਰਨਾ ਜਿਹੜੇ ਜੋਜ਼ ਹੈ, ਜਿਹਨੂੰ ਜਬਾੜਾ ਕਹਿ ਦਿੰਦੇ ਹਾਂ, ਜੋਜ਼ ਚੈੱਕ ਕਰਨੇ ਲੌਕ ਹੋ ਗਏ ਪ੍ਰੋਪਰ ਕਿ ਨਹੀਂ ਹੋਏ। ਆਪਾਂ ਨੂੰ ਇੱਥੇ ਬਹੁਤ ਹਾਰਡ ਦਿਖੂਗਾ, ਜਿੰਨਾ ਵੀ ਦਿਖੂਗਾ ਆਪਾਂ ਚੈੱਕ ਕਰ ਲੈਣਾ ਕਿ ਲੌਕ ਹੋ ਗਿਆ ਕਿ ਨਹੀਂ ਹੋਇਆ। ਜੇ ਨਹੀਂ ਹੋਇਆ ਆਪਾਂ ਨੂੰ ਦੁਬਾਰਾ ਫਿਰ ਟਰੱਕ ਨੂੰ ਕੱਢਣਾ ਪੈਣਾ ਅਤੇ ਪ੍ਰੋਪਰ ਚੈੱਕ ਕਰਨਾ ਪੈਣਾ। ਹੁਣ ਆਪਣਾ ਜਿਹੜਾ ਫਿਫਥ ਵੀਲ ਹੈ ਕਿੰਗ ਪਿੰਨ ਨਾਲ ਲੌਕ ਹੋ ਗਿਆ। ਆਪਾਂ ਜਿਹੜੀਆਂ ਲਾਈਨਾਂ ਏ ਇਲੈਕਟ੍ਰੀਕਲ ਲਾਈਨਸ ਅਤੇ ਏਅਰਲਾਈਨਸ ਤਿੰਨੇ ਲਾਈਨਾਂ ਨੂੰ ਆਪਾਂ ਦੁਬਾਰਾ ਟ੍ਰੇਲਰ ਨਾਲ ਹੁੱਕ ਕਰ ਦੇਣਾ। ਹੁੱਕ ਕਰਨ ਤੋਂ ਬਾਅਦ ਆਪਾਂ ਦੁਬਾਰਾ ਟਰੱਕ ਦੇ ਅੰਦਰ ਜਾਣਾ। ਟਰੱਕ ਦੇ ਅੰਦਰ ਜਾ ਕੇ ਆਪਾਂ ਕੀ ਕਰਨਾ, ਜਿਹੜਾ ਰੈੱਡ ਬਟਨ ਹੈ ਉਹਨੂੰ ਇਨ ਕਰ ਦੇਣਾ। ਟਰੱਕ ਦੇ ਅੰਦਰ ਜਾ ਕੇ ਰੈੱਡ ਬਟਨ ਨੂੰ ਇਨ ਕਰ ਦੇਣਾ, ਅੰਦਰ ਦੱਬ ਦੇਣਾ। ਅੰਦਰ ਦੱਬਣ ਤੋਂ ਬਾਅਦ ਆਪਾਂ ਕੀ ਕਰਨਾ, ਬਾਹਰ ਆਉਣਾ, ਚੈੱਕ ਕਰਨਾ ਕਿ ਰੈੱਡ ਲਾਈਨ 'ਚ ਲੀਕੇਜ ਨਹੀਂ ਹੈਗੀ। ਜੇ ਲੀਕ ਹੋਊਗੀ ਤਾਂ ਉਹਦਾ ਮਤਲਬ ਕੋਈ ਨਾ ਕੋਈ ਪ੍ਰੋਬਲਮ ਹੈ। ਅਤੇ ਆਪਾਂ ਸਾਰੇ ਓਵਰਆਲ ਟ੍ਰੇਲਰ ਦੇ ਉੱਤੇ ਕੁਇਕਲੀ ਇੰਸਪੈਕਸ਼ਨ ਕਰ ਲੈਣੀ, ਛਿੱਦੇ ਕੇ ਚੈੱਕ ਕਰ ਲੈਣਾ ਕਿ ਮੇਜਰ ਏਅਰ ਲੀਕ ਨਾ ਹੋ ਕੇ, ਕਿਉਂਕਿ ਜੇ ਲੀਕ ਹੋਊਗੀ ਤਾਂ ਆਪਾਂ ਨੂੰ ਟ੍ਰੇਲਰ ਲੈ ਕੇ ਜਾਣ ਦਾ ਕੋਈ ਫਾਇਦਾ ਨਹੀਂ ਆ, ਕਿਉਂਕਿ ਲੀਕ ਬਹੁਤ ਵੱਡੀ ਆ, ਆਪਣੀ ਏਅਰ ਬ੍ਰੇਕ ਇੰਸਪੈਕਸ਼ਨ ਫੇਲ ਹੋ ਜੂਗੀ। ਆਪਾਂ ਚੈੱਕ ਕਰਨ ਤੋਂ ਬਾਅਦ ਦੁਬਾਰਾ ਟਰੈਕਟਰ ਦੇ ਅੰਦਰ ਜਾਣਾ, ਅੰਦਰ ਜਾ ਕੇ ਰੈੱਡ ਬਟਨ ਹੈ ਉਹਨੂੰ ਦੁਬਾਰਾ ਬਾਹਰ ਕੱਢ ਦੇਣਾ। ਟਰੱਕ ਦੇ ਅੰਦਰ ਜਾ ਕੇ ਰੈੱਡ ਬਟਨ ਨੂੰ ਬਾਹਰ ਕੱਢ ਦੇਣਾ। ਬਾਹਰ ਕੱਢਣ ਤੋਂ ਬਾਅਦ ਆਪਾਂ ਕੀ ਕਰਨਾ ਹੈ, ਲੈਂਡਿੰਗ ਗੇਅਰ ਨੂੰ ਚੱਕ ਦੇਣਾ। ਇਹ ਕਪਲਿੰਗ ਦਾ ਪਾਰਟ ਹੈ ਲੈਂਡਿੰਗ ਗੇਅਰ ਨੂੰ ਚੱਕਣਾ। ਬਹੁਤ ਸਟੂਡੈਂਟਸ ਗਲਤੀ ਕਰ ਦਿੰਦੇ ਇਹਨੂੰ ਚੱਕਦੇ ਨਹੀਂ ਹੈਗੇ, ਉਹਨੂੰ ਲੱਗਦਾ ਕਿ ਇਹ ਕਪਲਿੰਗ ਦਾ ਪਾਰਟ ਨਹੀਂ ਹੈਗਾ, ਬਟ ਲੈਂਡਿੰਗ ਗੇਅਰ ਹੈ ਉਹ ਕਪਲਿੰਗ ਅਤੇ ਅਨਕਪਲਿੰਗ ਦਾ ਪਾਰਟ ਹੈ, ਅਤੇ ਇਹਨੂੰ ਚੱਕਣਾ ਬਹੁਤ ਜ਼ਰੂਰੀ ਹੈ। ਹੁਣ ਇਹਨੂੰ ਲੈਂਡਿੰਗ ਗੇਅਰ ਨੂੰ ਚੱਕ ਕੇ ਜਿਹੜਾ ਹੈਂਡਲ ਹੈ ਉਹਨੂੰ ਪ੍ਰੋਪਰ ਸਿਕਿਓਰ ਕਰ ਦੇਣਾ, ਉਹਨੂੰ ਉਹਦੀ ਪੋਜੀਸ਼ਨ 'ਤੇ ਦੁਬਾਰਾ ਪਾ ਦੇਣਾ। ਹੁਣ ਆਪਣਾ ਅਨਕਪਲਿੰਗ ਅਤੇ ਕਪਲਿੰਗ ਪ੍ਰੋਸੀਜਰ ਕੰਪਲੀਟ, ਆਪਾਂ ਰੈਡੀ ਹਾਂ ਨੈਕਸਟ ਇੰਸਪੈਕਸ਼ਨ ਦੇ ਲਈ। ਆਪਾਂ ਕਰਨਾ ਹੈ ਜੀ ਸਰਕਲ ਚੈੱਕ, ਜਿਹੜਾ ਕਿ ਭਾਗ ਤੀਜਾ ਪਾਰਟ 3। ਸਰਕਲ ਚੈੱਕ ਕਰਨ ਦੇ ਲਈ ਆਪਾਂ ਟਰੱਕ ਦੇ ਅੰਦਰ ਜਾ ਕੇ ਪਹਿਲਾਂ ਟਰੱਕ ਨੂੰ ਬੰਦ ਕਰ ਦੇਣਾ। ਬੰਦ ਕਰਨ ਤੋਂ ਬਾਅਦ ਆਪਾਂ ਮੇਕ ਸ਼ੋਰ ਕਰਨਾ ਜਿਹੜੀ ਕੀ ਹੈ ਉਹਨੂੰ ਔਨ ਪੋਜੀਸ਼ਨ ਦੇ ਵਿੱਚ ਰੱਖਣਾ। ਔਨ ਪੋਜੀਸ਼ਨ ਜਦੋਂ ਰੱਖੋਗੇ ਤੁਹਾਨੂੰ ਸਾਰੀਆਂ ਡੈਸ਼ਬੋਰਡਸ ਦੀਆਂ ਲਾਈਟਸ ਔਨ ਹੋਣਗੀਆਂ, ਤਾਂ ਕੀ ਔਨ ਕਰਨੀ ਬਹੁਤ ਜ਼ਰੂਰੀ ਹੈ। ਉਹਦੇ ਲਈ ਕੀ ਹੈ, ਜੇ ਤੁਸੀਂ ਸਿਗਨਲ ਜਾਂ ਕੋਈ ਹੈੱਡਲਾਈਟਸ ਔਨ ਕਰਦੇ ਹਾਂ, ਜੇ ਚਾਬੀ ਕੀ ਔਫ ਪੋਜੀਸ਼ਨ ਦੇ ਵਿੱਚ ਆ ਉਹ ਕੁਝ ਕੰਮ ਨਹੀਂ ਕਰਦਾ, ਤਾਂ ਆਪਾਂ ਟਰੱਕ ਨੂੰ ਬੰਦ ਕਰ ਦੇਣਾ, ਕੀ ਔਫ ਕਰ ਦੇਣੀ ਅਤੇ ਕੀ ਨੂੰ ਔਨ ਪੋਜੀਸ਼ਨ 'ਤੇ ਕਰ ਦੇਣਾ, ਰਨ ਪੋਜੀਸ਼ਨ 'ਤੇ ਕਰ ਦੇਣਾ। ਅਤੇ ਰਨ ਪੋਜੀਸ਼ਨ ਦੇ ਵਿੱਚ ਕਰਕੇ ਆਪਾਂ ਲੈਫਟ ਸਿਗਨਲ ਔਨ ਕਰ ਦੇਣਾ, ਕਿਉਂਕਿ ਆਪਾਂ ਲੈਫਟ ਸਾਈਡ ਤੋਂ ਸਟਾਰਟ ਕਰਨੀ ਆਪਣੀ ਇੰਸਪੈਕਸ਼ਨ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਮੇਕ ਸ਼ੋਰ ਕਰਨਾ ਕਿ ਹੈੱਡਲਾਈਟਸ ਨੂੰ ਔਨ ਕਰ ਦੇਣਾ। ਜੇ ਫੋਗ ਲਾਈਟ ਦੀ ਆਪਸ਼ਨ ਹੈਗੀ ਆ ਤਾਂ ਆਪਾਂ ਉਹ ਵੀ ਔਨ ਕਰ ਦੇਣੀ। ਔਨ ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਟਰੱਕ ਤੋਂ ਬਾਹਰ ਆਉਣਾ ਅਤੇ ਆਪਾਂ ਇੰਸਪੈਕਸ਼ਨ ਸਟਾਰਟ ਕਰਨੀ ਹੈ। ਹਾਂਜੀ, ਹੁਣ ਆਪਾਂ ਬਾਹਰ ਆ ਕੇ ਰੈਡੀ ਹਾਂ ਜੀ ਇੰਸਪੈਕਸ਼ਨ ਕਰਨ ਲਈ ਟਰੱਕ ਦੀ ਅਤੇ ਟ੍ਰੇਲਰ ਦੀ। ਸਭ ਤੋਂ ਪਹਿਲਾਂ ਆਪਾਂ ਇਹ ਕੀ ਕਰਨਾ, ਆਪਾਂ ਉੱਪਰੋਂ ਸਟਾਰਟ ਕਰਨਾ, ਉੱਪਰੋਂ ਸ਼ੁਰੂ ਕਰਕੇ ਥੱਲੇ ਨੂੰ ਜਾਣਾ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹਾਂ ਜਿਹਦੇ ਉੱਤੇ ਔਲ ਕਲਾਸ ਲਿਖਿਆ ਟੋਪ ਦੇ ਉੱਤੇ, ਉਹਨੂੰ ਕਹਿੰਦੇ ਆ ਵਿੰਡ ਵਾਈਜ਼ਰ। ਆਪਾਂ ਚੈੱਕ ਕਰ ਲੈਣਾ ਕਿ ਵਿੰਡ ਵਾਈਜ਼ਰ ਸਿਕਿਓਰ ਆ। ਉਹਦੇ ਥੱਲੇ ਆ ਜਾਂਦੇ ਹਾਂ ਆਪਾਂ, ਉਹਦੇ ਲੱਗੀਆਂ ਜੀ 'ਤੇ ਪੰਜ ਲਾਈਟਾਂ ਲੱਗੀਆਂ, ਇੱਕ ਤਾਂ ਪੰਜ ਲਾਈਟਾਂ ਔਨ ਹੈ, ਚੈੱਕ ਕਰ ਲਓ ਕੰਮ ਕਰ ਰਹੀਆਂ। ਅਤੇ ਉਹਨੂੰ ਕਹਿੰਦੇ ਆ ਸਨ ਵਾਈਜ਼ਰ, ਠੀਕ ਹੈ ਜੀ। ਵਿੰਡ ਵਾਈਜ਼ਰ ਟੋਪ 'ਤੇ ਆ ਗਿਆ, ਥੱਲੇ ਆ ਗਿਆ ਸਨ ਵਾਈਜ਼ਰ, ਅਤੇ ਜਿੱਥੇ ਪੰਜ ਲਾਈਟਾਂ ਲੱਗੀਆਂ, ਪੰਜ ਲਾਈਟਾਂ ਨੂੰ ਕਹਿੰਦੇ ਕਲੀਅਰੈਂਸ ਲਾਈਟਸ। ਕਲੀਅਰੈਂਸ ਲਾਈਟਸ ਕੰਮ ਕਰ ਰਹੀਆਂ। ਉਸ ਤੋਂ ਥੱਲੇ ਆ ਗਈ ਆਪਣੀ ਵਿੰਡਸ਼ੀਲਡ, ਵਿੰਡਸ਼ੀਲਡ ਚੈੱਕ ਕਰ ਲਓ ਕਲੀਨ ਹੈ, ਕੋਈ ਚਿਪਸ ਨਹੀਂ ਹੈਗਾ ਅਤੇ ਕੋਈ ਕਰੈਕ ਨਹੀਂ ਹੈਗਾ। ਹਾਂਜੀ, ਉਸ ਤੋਂ ਆਪਾਂ ਚੈੱਕ ਕਰ ਲੈਣੇ ਆਪਣੇ ਹੁੱਡ ਮਿਰਰ ਸਿਕਿਓਰ ਆ, ਰੀਅਰ ਵਿਊ ਮਿਰਰਸ ਸਿਕਿਓਰ ਹੈ, ਵੈਲ ਮਾਊਂਟਡ ਹੈ, ਸਟੂਡੈਂਟ ਡਰਾਈਵਰ ਸਾਈਨ ਪ੍ਰੈਜੈਂਟ ਹੈ,
ਤੇ ਆਪਾਂ ਹੁੱਡ ਨੂੰ ਖਿੱਚ ਕੇ ਦੇਖਣਾ ਕਿ ਹੁੱਡ ਆਪਣੀ ਲੋਕਡ ਆ। ਹੁਣ ਆਪਾਂ ਚੈੱਕ ਕਰਨ ਲਈ ਗ੍ਰਿਲ ਆਪਣੀ ਸਿਕਿਓਰ ਹੈ, ਲਾਈਸੈਂਸ ਪਲੇਟ ਸਿਕਿਓਰ ਹੈ, ਵੈਲ ਮਾਊਂਟਡ ਹੈ, ਜਿਹੜੀਆਂ ਦੋਨੋਂ ਆਪਣੀਆਂ ਹੈੱਡਲਾਈਟਸ ਹੈ ਜਿਹੜੀਆਂ ਆਪਾਂ ਲੋਅ ਬੀਮ ਕੀਤੀਆਂ ਔਨ ਕੰਮ ਕਰ ਰਹੀਆਂ, ਲੈਫਟ ਸਿਗਨਲ ਆਪਣਾ ਚੱਲ ਰਿਹਾ ਹੈ, ਅਤੇ ਜਿਹੜਾ ਬੰਪਰ ਹੈ ਆਪਣਾ ਸਿਕਿਓਰ ਹੈ, ਅਤੇ ਫੋਗ ਲਾਈਟਸ ਆਪਣੀਆਂ ਔਨ ਹੈਗੀਆਂ। ਥੱਲੇ ਚੈੱਕ ਕਰ ਲਓ, ਕੋਈ ਲੀਕ ਨਹੀਂ ਹੈਗੀ ਅਤੇ ਕੋਈ ਓਬਸਟਰਕਸ਼ਨ ਨਹੀਂ ਹੈਗੀ ਟਰੱਕ ਦੇ ਥੱਲੇ। ਹੁਣ ਆਪਾਂ ਸਾਈਡ ਦੇ ਉੱਤੇ ਆ ਜਾਣਾ, ਸਾਈਡ ਦੇ ਉੱਤੇ ਆਪਾਂ ਆ ਕੇ ਚੈੱਕ ਕਰ ਲੈਣਾ ਕਿ ਜਿਹੜਾ ਆਪਣਾ ਹੁੱਡ ਮਿਰਰ ਹੈ ਉਹ ਕਲੀਨ ਹੈ, ਸਿਕਿਓਰ ਹੈ, ਵੈਲ ਮਾਊਂਟਡ ਹੈ, ਸਾਈਡ ਫੈਂਡਰ ਹੁੱਡ ਸਿਕਿਓਰ ਹੈ, ਕੋਈ ਡੈਮੇਜ ਨਹੀਂ ਹੈਗਾ। ਟਾਇਰ ਦੀ ਇੰਸਪੈਕਸ਼ਨ ਆਪਾਂ ਆਲਰੇਡੀ ਅੰਡਰਹੁੱਡ ਦੇ ਵਿੱਚ ਕਰ ਚੁੱਕੇ ਹਾਂ। ਹੁਣ ਆਪਾਂ ਸਟਾਰਟ ਕਰਨਾ ਹੈ। ਸਭ ਤੋਂ ਪਹਿਲਾਂ ਚੈੱਕ ਕਰ ਲਓ CVIP ਸਟਿੱਕਰ ਪ੍ਰੈਜੈਂਟ ਹੈ ਅਤੇ ਵੈਲਿਡ ਆ। ਹੁਣ ਚੈੱਕ ਕਰ ਲਓ ਜਿਹੜਾ ਰੀਅਰ ਵਿਊ ਮਿਰਰ ਆ, ਸਿਕਿਓਰ ਹੈ, ਕਲੀਨ ਹੈ, ਵੈਲ ਮਾਊਂਟਡ ਹੈ। ਡੋਰ ਖੋਲ੍ਹ ਕੇ ਚੈੱਕ ਕਰਨਾ ਹੈ ਕਿ ਡੋਰ ਪ੍ਰੋਪਰ ਖੁੱਲ੍ਹਦਾ ਹੈ, ਬੰਦ ਹੁੰਦਾ ਹੈ ਅਤੇ ਲੌਕ ਹੋ ਗਿਆ। ਹੁਣ ਆਪਾਂ ਇੱਥੋਂ ਹੈਮਰ ਕੱਢ ਲੈਣਾ, ਕਿਉਂਕਿ ਆਪਣਾ ਡੂਅਲ ਟਾਇਰਸ ਦੀ ਇੰਸਪੈਕਸ਼ਨ ਕਰਨੀ ਹੈ, ਟਰੱਕ ਦੀ ਅਤੇ ਟ੍ਰੇਲਰ ਦੀ। ਦੁਬਾਰਾ ਫਿਰ ਆਪਾਂ ਡੋਰ ਨੂੰ ਲਾ ਦੇਣਾ। ਚੈੱਕ ਕਰ ਲਓ ਸਟੈਪਸ ਸਿਕਿਓਰ ਹੈ, ਬੈਟਰੀ ਬੋਕਸ ਕਵਰ ਸਿਕਿਓਰ ਆ, ਅਤੇ ਤਿੰਨੇ ਏਅਰ ਟੈਂਕ ਸਿਕਿਓਰ ਹੈ ਅਤੇ ਕੋਈ ਲੀਕ ਨਹੀਂ ਸੁਣ ਰਹੀ, ਸਟੈਪਸ ਸਿਕਿਓਰ ਆ। ਲੈਫਟ ਜਿਹੜਾ ਸਿਗਨਲ ਹੈ ਆਪਣਾ ਕੰਮ ਕਰ ਰਿਹਾ ਹੈ, ਅਤੇ ਜਿਹੜਾ ਆਪਣਾ ਵਿੰਡ ਫੇਅਰ ਆ ਸਿਕਿਓਰ ਹੈ, ਅਤੇ ਆਪਣੇ ਜਿਹੜੇ ਵੇਟ ਸਟਿੱਕਰਸ ਹੈ ਉਹ ਪ੍ਰੈਜੈਂਟ ਹੈ। ਡੈਫ ਕੈਪ ਸਿਕਿਓਰ ਆ, ਕੋਈ ਡੈਮੇਜ ਨਹੀਂ ਹੈਗਾ, ਅਤੇ ਡੈਫ ਟੈਂਕ ਵੀ ਸਿਕਿਓਰ ਹੈ ਅਤੇ ਸਾਨੂੰ ਕੋਈ ਲੀਕ ਨਹੀਂ ਦਿਖ ਰਹੀ ਥੱਲੇ। ਉਸ ਤੋਂ ਬਾਅਦ ਆਪਾਂ ਚੈੱਕ ਕਰ ਲੈਣਾ ਕਿ ਡੀਜ਼ਲ ਟੈਂਕ ਦੀ ਕੈਪ ਸਿਕਿਓਰ ਆ, ਡੀਜ਼ਲ ਟੈਂਕ ਸਿਕਿਓਰ ਹੈ, ਸਟੈਪਸ ਸਿਕਿਓਰ ਹੈ, ਅਤੇ ਕੋਈ ਲੀਕ ਥੱਲੇ ਨਹੀਂ ਹੈਗੀ। ਸਟੈਪਸ ਦੁਆਰਾ ਚੈੱਕ ਕਰ ਲਓ ਕਿ ਸਿਕਿਓਰ ਹੈ। ਹੁਣ ਆਪਾਂ ਟਰੱਕ ਦੇ ਕੈਟ ਵਾਕ ਦੇ ਉੱਤੇ ਚਲੇ ਹਾਂ। ਇਹ ਜਿਹੜਾ ਬਣਿਆ ਹੋਇਆ ਇਹਨੂੰ ਕਹਿੰਦੇ ਆ ਕੈਟ ਵਾਕ। ਚੈੱਕ ਕਰ ਲਓ ਕੈਟ ਵਾਕ ਸਿਕਿਓਰ ਹੈ, ਕੋਈ ਡੈਮੇਜ ਨਹੀਂ ਹੈਗਾ। ਹੁਣ ਆਪਾਂ ਟਰੱਕ ਦੇ ਪਿੱਛੇ ਦੀ ਇੰਸਪੈਕਸ਼ਨ ਕਰਨੀ ਹੈ। ਵਿੰਡ ਫੇਅਰ ਚੈੱਕ ਕਰ ਲਓ ਸਿਕਿਓਰ ਹੈ। ਹਾਂਜੀ, ਆਪਾਂ ਚੈੱਕ ਕਰਨੀ ਬੈਕ ਬੋਡੀ ਟਰੈਕਟਰ ਦੀ ਸਿਕਿਓਰ ਹੈ, ਚਾਰੇ ਰਿਫਲੈਕਟਰਸ ਪ੍ਰੈਜੈਂਟ ਹੈ, ਅਤੇ ਬੈਕ ਵਿੰਡੋ ਸਿਕਿਓਰ ਹੈ, ਸਟੂਡੈਂਟ ਡਰਾਈਵਰ ਸਾਈਨ ਪ੍ਰੈਜੈਂਟ ਹੈ, ਐਗਜ਼ੋਸਟ ਸਪੋਰਟ ਸਿਕਿਓਰ ਹੈ, ਸ਼ੀਲਡ ਸਿਕਿਓਰ ਹੈ, ਅਤੇ ਆਪਾਂ ਚੈੱਕ ਕਰ ਲੈਣਾ ਕੈਬ ਦੇ ਦੋਨੋਂ ਸ਼ੌਕ ਐਬਜ਼ੋਰਬਰ ਅਤੇ ਏਅਰਬੈਗਸ ਸਿਕਿਓਰ ਆ। ਹੁਣ ਆਪਣੇ ਇੱਥੇ ਮੇਨ ਕੰਪੋਨੈਂਟ ਦੋ ਆ ਜਾਂਦੇ ਆ। ਪਹਿਲਾ ਆ ਜਾਂਦਾ ਫਰੇਮ, ਅਤੇ ਆ ਜਾਂਦਾ ਜੀ ਕ੍ਰੋਸ ਮੈਂਬਰ। ਫਰੇਮ ਹੈ ਕਿ ਜਿਹੜਾ ਪੈਰਲ ਚੱਲ ਰਿਹਾ, ਦੋ ਫਰੇਮ ਲੱਗੇ ਹੁੰਦੇ ਆ, ਚੈੱਕ ਕਰ ਲੈਣੇ ਸਿਕਿਓਰ ਹੈ। ਅਤੇ ਜਿਹੜਾ ਦੋਨਾਂ ਫਰੇਮਾਂ ਨੂੰ ਕ੍ਰੋਸ ਕਰਦਾ ਉਹਨੂੰ ਕਹਿੰਦੇ ਆ ਕ੍ਰੋਸ ਮੈਂਬਰ। ਇਹ ਬਹੁਤ ਜ਼ਰੂਰੀ ਕੰਪੋਨੈਂਟ ਹੈ ਆਪਣੇ, ਇਹੀ ਜਿਹੜਾ ਫਰੇਮ ਨੂੰ ਸਿਕਿਓਰ ਰੱਖਦੇ ਆ। ਜਿਹੜੇ ਪੈਰਲਲ ਚੱਲਦੇ ਆ ਦੋ ਕੰਪੋਨੈਂਟ ਫਰੇਮ ਆ, ਜਿਹਨੂੰ ਆਪਾਂ ਚਾਸੀ ਕਹਿ ਦਿੰਦੇ ਹਾਂ, ਅਤੇ ਜਿਹੜੇ ਚਾਸੀ ਨੂੰ, ਜਿਹੜਾ ਕੰਪੋਨੈਂਟ ਚਾਸੀ ਨੂੰ ਫੜ ਕੇ ਰੱਖਦਾ ਉਹਨੂੰ ਕਹਿ ਦਿੰਦੇ ਆ ਕ੍ਰੋਸ ਮੈਂਬਰ। ਤਾਂ ਦੋ ਕੰਪੋਨੈਂਟ ਹੈ, ਕ੍ਰੋਸ ਮੈਂਬਰ ਅਤੇ ਫਰੇਮ। ਇਹ ਹੈ ਜੀ ਆਪਣੇ ਫਰੇਮ, ਅਤੇ ਆਹ ਆਪਣਾ ਲੱਗਿਆ ਜੀ ਕ੍ਰੋਸ ਮੈਂਬਰ। ਅਤੇ ਨਾਲੇ ਚੈੱਕ ਕਰ ਲਓ ਆਪਣੀ ਡਰਾਈਵ ਸ਼ਾਫਟ ਸਟ੍ਰੇਟ ਹੈ, ਪ੍ਰੈਜੈਂਟ ਹੈ ਅਤੇ ਸਿਕਿਓਰ ਆ। ਏਅਰਲਾਈਨਸ ਅਤੇ ਇਲੈਕਟ੍ਰੀਕਲ ਕਨੈਕਸ਼ਨਸ ਚੈੱਕ ਕਰ ਲਓ, ਸਿਕਿਓਰ ਹੈ, ਪ੍ਰੈਜੈਂਟ ਹੈ, ਲੱਗੇ ਹੋਏ ਹੈ, ਕੋਈ ਡੈਮੇਜ ਨਹੀਂ ਹੈਗਾ। ਹੁਣ ਆਪਾਂ ਇੰਸਪੈਕਸ਼ਨ ਕਰ ਦੇਣੀ ਫਰੰਟ ਆਫ ਦਾ ਟ੍ਰੇਲਰ ਦੀ, ਟ੍ਰੇਲਰ ਦੇ ਮੂਹਰੇ ਦੀ ਇੰਸਪੈਕਸ਼ਨ। ਕਲੀਅਰੈਂਸ ਲਾਈਟਾਂ ਕੰਮ ਕਰ ਰਹੀਆਂ, ਕੋਈ ਡੈਮੇਜ ਨਹੀਂ ਹੈਗਾ, ਬੋਡੀ ਸਿਕਿਓਰ ਆ। ਅਤੇ ਆਪਣੇ ਆਹ ਲੱਗੀਆਂ ਜੀ ਡੇਂਜਰਸ ਗੁੱਡ ਸਾਈਨ ਹੋਲਡਰ, ਜਿੱਥੇ ਆਪਾਂ ਡੇਂਜਰਸ ਗੁੱਡ ਦੇ ਸਾਈਨ ਪਾਉਣੇ ਆ, ਅਤੇ ਉਹ ਸਿਕਿਓਰ ਹੈ, ਕੋਈ ਡੈਮੇਜ ਨਹੀਂ ਹੈਗਾ। ਹੁਣ ਆਪਾਂ ਇੰਸਪੈਕਸ਼ਨ ਕਰਨੀ ਹੈ ਜੀ ਮੇਨ ਸਸਪੈਂਸ਼ਨ ਅਤੇ ਬ੍ਰੇਕ ਕੰਪੋਨੈਂਟਸ ਦੀ। ਹਾਂਜੀ, ਹੁਣ ਆਪਾਂ ਇੰਸਪੈਕਸ਼ਨ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਚੈੱਕ ਕਰਾਂ ਡਿਫਰੈਂਸ਼ਲ ਅਤੇ ਟੋਰਕ ਰੋਡ। ਡਿਫਰੈਂਸ਼ਲ ਟੋਰਕ ਰੋਡ ਸਿਕਿਓਰ ਹੈ, ਵੈਲ ਮਾਊਂਟਡ ਹੈ, ਕੋਈ ਡੈਮੇਜ ਨਹੀਂ ਹੈਗਾ, ਕੋਈ ਲੀਕ ਨਹੀਂ ਹੈਗੀ। ਹੁਣ ਆਪਾਂ ਦੋਨੇ ਪਾਸਿਆਂ ਦੀ ਇੰਸਪੈਕਸ਼ਨ ਕਰਨੀ ਹੈ, ਬ੍ਰੇਕ ਕੰਪੋਨੈਂਟਸ ਹੈ, ਸਸਪੈਂਸ਼ਨ ਕੰਪੋਨੈਂਟਸ ਹੈ, ਆਪਾਂ ਦੋਨੇ ਪਾਸੇ ਚੈੱਕ ਕਰਨੇ ਹੈ ਅਤੇ ਇੰਸਪੈਕਟ ਕਰਨੇ ਹੈ। ਸਭ ਤੋਂ ਪਹਿਲਾਂ ਬ੍ਰੇਕ ਕੰਪੋਨੈਂਟਸ ਦੀ ਗੱਲ ਕਰ ਲਈਏ। ਆਪਣੇ ਆ ਗਏ ਜੀ ਬ੍ਰੇਕ ਚੈਂਬਰ, ਪੁਸ਼ ਰੋਡ, ਸਲੈਕ ਐਡਜਸਟਰ ਅਤੇ ਕੁਆਟਰ ਪਿੰਨ ਪ੍ਰੈਜੈਂਟ ਹੈ। ਸਸਪੈਂਸ਼ਨ ਕੰਪੋਨੈਂਟਸ ਦੀ ਗੱਲ ਕਰ ਲਈਏ, ਏਅਰਬੈਗ, ਸ਼ੌਕ ਐਬਜ਼ੋਰਬਰ,
ਲੀਫ ਸਪਰਿੰਗ ਅਤੇ ਯੂ ਬੋਲਟ ਵੈਲ ਮਾਊਂਟਡ ਐਂਡ ਸਿਕਿਓਰ ਆ। ਹੁਣ ਆਪਾਂ ਬਾਹਰ ਆ ਜਾਣਾ ਇਹ ਕੰਪੋਨੈਂਟਸ ਦੀ ਇਹ ਚੀਜ਼ਾਂ ਦੀ ਇੰਸਪੈਕਸ਼ਨ ਕਰਨ ਤੋਂ ਬਾਅਦ। ਬਾਹਰ ਆ ਕੇ ਆਪਾਂ ਇੰਸਪੈਕਸ਼ਨ ਕਰਨੀ ਆ ਟ੍ਰੇਲਰ ਦੀ। ਹੁਣ ਆਪਾਂ ਚੈੱਕ ਕਰ ਲਾਂ ਟਰੈਕਟਰ ਦਾ ਜਿਹੜਾ ਆਪਣਾ ਮੱਡ ਗਾਰਡ ਹੈ ਸਿਕਿਓਰ ਆ, ਟ੍ਰੇਲਰ ਦੀ ਇੰਸਪੈਕਸ਼ਨ ਕਰਨੀ ਸਾਈਡ ਬੋਡੀ ਸਿਕਿਓਰ ਹੈ, ਵੈਲ ਮਾਊਂਟਡ ਹੈ, ਕੋਈ ਡੈਮੇਜ ਨਹੀਂ ਹੈਗਾ। ਹੁਣ ਟ੍ਰੇਲਰ ਦਾ ਸੀ ਵੀ ਆਈ ਪੀ ਸਟਿੱਕਰ ਸਿਕਿਓਰ ਹੈ, ਵੈਲ ਮਾਊਂਟਡ ਹੈ ਅਤੇ ਵੈਲਿਡ ਆ। ਆਪਾਂ ਚੈੱਕ ਕਰੀ ਡੀ ਓ ਟੀ ਟੇਪ ਲੱਗੀ ਆਪਣੀ, ਰਿਫਲੈਕਟਰ ਟੇਪ 50% ਪ੍ਰੈਜੈਂਟ ਹੈ। ਅਤੇ ਆਪਾਂ ਚੈੱਕ ਕਰ ਲੈਣਾ ਫਿਫਥ ਵੀਲ ਸਿਕਿਓਰ ਹੈ, ਲੋਕਡ ਆ ਅਤੇ ਕੋਈ ਡੈਮੇਜ ਨਹੀਂ ਹੈਗਾ। ਇਹਦੀ ਹੈਮਰ ਚੈੱਕ ਕਰਕੇ ਟਾਇਰਾਂ ਦੀ ਇੰਸਪੈਕਸ਼ਨ ਕਰਨੀ ਹੈ। ਸਾਰੇ ਟਾਇਰਾਂ 'ਚ ਈਕੁਅਲ ਰੀਬਾਊਂਡ ਆ, ਮਤਲਬ ਇੱਕੋ ਜਿਹਾ ਟੱਪਾ ਪੈਂਦਾ ਹੈ, ਅਤੇ ਟਾਇਰਾਂ ਦੇ ਵਿੱਚ ਕੋਈ ਵੀ ਰੌਕ ਜਾਂ ਓਬਸਟ੍ਰਕਸ਼ਨ ਨਹੀਂ ਹੈਗੀ। ਟਾਇਰਾਂ ਦੀ ਟ੍ਰੈਡ, ਚਾਰੇ ਟਾਇਰਾਂ ਦੀ ਟ੍ਰੈਡ ਠੀਕ ਹੈ। ਸਾਈਡ ਵਾਲ ਦੇ ਉੱਤੇ ਕੋਈ ਡੈਮੇਜ ਕੱਟ ਜਾਂ ਕਰੈਕ ਨਹੀਂ ਹੈਗਾ। ਰਿਮ ਸਿਕਿਓਰ ਆ ਅਤੇ ਸਾਰੀ ਆਪਾਂ ਲੱਗਨਟ ਕਹਿੰਦੇ ਉਹਨੂੰ, ਲੱਗਨਟ ਸਿਕਿਓਰ ਆ, ਕੋਈ ਕਰੈਕ ਨਹੀਂ ਹੈਗਾ। ਅਤੇ ਆਪਾਂ ਏਅਰ ਵੈਲਵ ਦੀ ਕੈਪ ਚੈੱਕ ਕਰ ਲੈਣੀ, ਆਪਾਂ ਦੋਨੇ ਟਾਇਰਾਂ ਦੀ ਏਅਰ ਵੈਲਵ ਦੀ ਕੈਪ ਚੈੱਕ ਕਰਨੀ ਪੈਣੀ ਸਿਕਿਓਰ ਆ। ਸੇਮ ਚੀਜ਼ ਆ ਗਈ ਆਪਣੀ ਜੀ ਅਗਲੇ ਟਾਇਰ ਦੀ, ਇਹ ਟਾਇਰ ਦੀ ਸਾਈਡ ਵਾਲ ਚੈੱਕ ਕਰ ਲੈਣੀ, ਕਰੈਕ ਅਤੇ ਕੱਟ ਨਹੀਂ ਹੈਗਾ। ਅਤੇ ਬੀਡ, ਟਾਇਰ ਦੇ ਬੀਡ ਸਿਕਿਓਰ ਆ, ਲੱਗਨਟ ਸਿਕਿਓਰ ਆ, ਸਾਰੇ ਲੱਗਨਟ ਆਪਾਂ ਚੈੱਕ ਕਰ ਲੈਣੇ। ਏਅਰ ਵੈਲਵ ਦੀ ਕੈਪ ਚੈੱਕ ਕਰ ਲੈਣੀ, ਲੀਕ ਨਹੀਂ ਕਰਦੀ। ਅਤੇ ਦੂਜੇ ਟਾਇਰ ਦੀ ਲੱਭ ਕੇ ਵੀ ਆਪਾਂ ਚੈੱਕ ਕਰ ਲੈਣੀ, ਕਿ ਡੂਅਲ ਟਾਇਰ ਹੈ, ਦੋ ਟਾਇਰ ਹੈ ਇੱਥੇ। ਹੁਣ ਆਪਾਂ ਟ੍ਰੇਲਰ ਦੇ ਥੱਲੇ ਚਲੇ ਜਾਣਾ, ਆਪਾਂ ਚੈੱਕ ਕਰਨਾ ਹੈ ਸੈਕਿੰਡ ਜਿਹੜਾ ਆਪਣਾ ਟਰੈਕਟਰ ਦਾ ਐਕਸਲ ਆ ਉਹ ਠੀਕ ਹੈ। ਅਤੇ ਆਪਾਂ ਅੰਦਰ ਜਾ ਕੇ ਸਭ ਤੋਂ ਆਪਾਂ ਚੈੱਕ ਕਰ ਲੈਣਾ ਪਹਿਲਾਂ ਫਿਫਥ ਵੀਲ ਲੋਕਡ ਆ ਅਤੇ ਸਿਕਿਓਰ ਹੈ, ਟ੍ਰੇਲਰ ਦੇ ਨਾਲ ਲੈਫਟ ਸਿਗਨਲ ਕੰਮ ਕਰ ਰਿਹਾ ਹੈ, ਅਤੇ ਜਿਹੜੀ ਰਨਿੰਗ ਲਾਈਟ ਆ ਉਹ ਵੀ ਕੰਮ ਕਰ ਰਹੀ ਹੈ। ਦੋਨੋਂ ਮੱਡ ਫਲੈਪਸ ਸਿਕਿਓਰ ਹੈ, ਕੋਈ ਡੈਮੇਜ ਨਹੀਂ ਹੈਗਾ। ਹੁਣ ਆਪਣੇ ਸਭ ਤੋਂ ਪਹਿਲਾਂ ਚੈੱਕ ਕਰ ਲੈਣੇ ਬ੍ਰੇਕ ਕੰਪੋਨੈਂਟਸ, ਬ੍ਰੇਕ ਚੇਂਬਰ, ਪੁਸ਼ ਰੋਡ, ਸਲੈਕ ਐਡਜਸਟਰ ਅਤੇ ਕੁਆਰਟਰ ਪਿੰਨ ਪ੍ਰੈਜੈਂਟ ਹੈ। ਅਤੇ ਆਪਾਂ ਹੁਣ ਚੈੱਕ ਕਰ ਲੈਣੇ ਸਸਪੈਂਸ਼ਨ ਕੰਪੋਨੈਂਟਸ, ਏਅਰ ਬੈਗਸ, ਸ਼ੌਕ ਐਬਜ਼ੋਰਬਰ, ਲੀਫ ਸਪਰਿੰਗ ਅਤੇ ਯੂ ਬੋਲਟ ਸਿਕਿਓਰ ਹੈ ਅਤੇ ਵੈਲ ਮਾਊਂਟਡ ਹੈ। ਲਾਈਸੈਂਸ ਪਲੇਟ ਲਾਈਟ, ਜਿਹੜੀ ਲਾਈਸੈਂਸ ਪਲੇਟ ਦੀ ਲਾਈਟ ਆ ਉਹ ਕੰਮ ਕਰ ਰਹੀ ਆ। ਹੁਣ ਆਪਾਂ ਇੱਥੋਂ ਚੈੱਕ ਕਰ ਲੈਣੇ ਡਿਫਰੈਂਸ਼ਲ ਅਤੇ ਟੋਰਕ ਰੋਡ ਸਿਕਿਓਰ ਹੈ ਅਤੇ ਵੈਲ ਮਾਊਂਟਡ ਹੈ। ਫਰੇਮ ਅਤੇ ਆਪਣਾ ਕ੍ਰੋਸ ਮੈਂਬਰ ਸਿਕਿਓਰ ਹੈ, ਕੋਈ ਰਸਟ ਨਹੀਂ ਹੈਗੀ। ਹੁਣ ਆਪਾਂ ਰੈਡੀ ਹੈ ਬਾਹਰ ਜਾਣ ਦੇ ਲਈ। ਹੁਣ ਆਪਾਂ ਬਾਹਰ ਆ ਕੇ ਚੈੱਕ ਕਰ ਲੈਣਾ ਜਿਹੜਾ ਟ੍ਰੇਲਰ ਦਾ ਲੈਂਡਿੰਗ ਗੇਅਰ ਹੈ ਉਹ ਸਿਕਿਓਰ ਹੈ, ਵੈਲ ਮਾਊਂਟਡ ਹੈ, ਹੈਂਡਲ ਸਿਕਿਓਰ ਹੈ ਅਤੇ ਆਪਣੀ ਪੋਜੀਸ਼ਨ ਦੇ ਵਿੱਚ ਆ। ਟ੍ਰੇਲਰ ਦੀ ਸਾਈਡ ਬੋਡੀ ਚੈੱਕ ਕਰ ਲੈਣੀ, ਸਿਕਿਓਰ ਹੈ, ਕੋਈ ਡੈਮੇਜ ਨਹੀਂ ਹੈਗਾ। ਆਪਾਂ ਚੈੱਕ ਕਰਨ ਲੈਫਟ ਸਿਗਨਲ ਕੰਮ ਕਰ ਰਿਹਾ ਹੈ ਅਤੇ ਡੇਂਜਰਸ ਗੁੱਡਸ ਸਾਈਨ ਹੋਲਡਰ ਸਿਕਿਓਰ ਆ। ਹੁਣ ਆਪਾਂ ਟ੍ਰੇਲਰ ਦੇ ਥੱਲੇ ਚਲੇ ਜਾਣਾ, ਟ੍ਰੇਲਰ ਥੱਲੇ ਜਾ ਕੇ ਆਪਾਂ ਸਭ ਤੋਂ ਪਹਿਲਾਂ ਚੈੱਕ ਕਰਨੇ ਲਾਈਨਾਂ ਏ, ਉਹ ਅਲਬਰਟਾ ਦੇ ਵਿੱਚ 50 ਸੈਂਟੀਮੀਟਰ ਜਾਂ 18 ਇੰਚ ਧਰਤੀ ਤੋਂ ਉੱਚੀਆਂ ਚਾਹੀਦੀਆਂ। ਅਤੇ ਚੈੱਕ ਕਰ ਲਓ ਲਾਈਨਾਂ ਆਪਣੀਆਂ ਸਿਕਿਓਰ ਹੈ, ਕੋਈ ਡੈਮੇਜ ਨਹੀਂ ਹੈਗਾ। ਹੁਣ ਆਪਾਂ ਇੰਸਪੈਕਸ਼ਨ ਕਰ ਲੈਣੀ, ਟ੍ਰੇਲਰ ਦਾ ਏਅਰ ਟੈਂਕ ਸਿਕਿਓਰ ਆ, ਅਤੇ ਆਪਾਂ ਆਪਣੇ ਕੰਪੋਨੈਂਟ ਆ ਗਏ ਉਹੀ ਬ੍ਰੇਕ ਕੰਪੋਨੈਂਟ ਅਤੇ ਸਸਪੈਂਸ਼ਨ ਕੰਪੋਨੈਂਟ। ਬ੍ਰੇਕ ਦੇ ਵਿੱਚ ਆ ਗਏ ਬ੍ਰੇਕ ਚੇਂਬਰ, ਪੁਸ਼ ਰੋਡ, ਸਲੈਕ ਐਡਜਸਟਰ ਅਤੇ ਕੁਆਰਟਰ ਪਿੰਨ ਪ੍ਰੈਜੈਂਟ ਹੈ। ਅਤੇ ਆਪਣੇ ਆ ਗਏ ਸਸਪੈਂਸ਼ਨ ਕੰਪੋਨੈਂਟਸ, ਅਤੇ ਇਹਦੇ ਵਿੱਚ ਆਪਣੇ ਸਿਰਫ ਅਤੇ ਸਿਰਫ ਲੱਗੀਆਂ ਏਅਰ ਬੈਗ ਅਤੇ ਸ਼ੌਕ ਐਬਜ਼ੋਰਬਰ। ਅਤੇ ਟ੍ਰੇਲਰ ਸਾਨੂੰ ਲੀਵ ਸਪਰਿੰਗ ਯੂ ਬੋਲਟ ਇਹਦੇ ਵਿੱਚ ਨਹੀਂ ਹੈਗੇ, ਜੇ ਏਅਰ ਬੈਗ ਹੈ ਤਾਂ ਨਹੀਂ ਹੈਗੇ। ਹੁਣ ਆਪਾਂ ਬਾਹਰ ਆ ਕੇ ਚੈੱਕ ਕਰ ਲੈਣਾ ਆਪਣਾ ਸਲਾਈਡਰ ਪਿੰਨ ਦਾ ਹੈਂਡਲ ਸਿਕਿਓਰ ਹੈ, ਸਲਾਈਡਰ ਪਿੰਨ ਦਾ ਹੈਂਡਲ ਸਿਕਿਓਰ ਅਤੇ ਸਲਾਈਡਰ ਪਿੰਸ ਦੋਨੋਂ ਆਪਣੀਆਂ ਬਾਹਰ ਹੈ। ਇੱਕ ਤੁਹਾਨੂੰ ਇੱਧਰ ਦਿਖੂਗੀ ਅਤੇ ਇੱਕ ਉਹ ਸਾਈਡ ਦਿਖ, ਇਹ ਦੋਨੋਂ ਬਾਹਰ ਹੋਣੀਆਂ ਬਹੁਤ ਜ਼ਰੂਰੀ ਹੈ। ਜੇ ਬਾਹਰ ਨਹੀਂ ਹੈਗੀਆਂ ਤੁਹਾਡਾ ਟ੍ਰੇਲਰ ਸਿਕਿਓਰ ਨਹੀਂ ਹੈਗਾ। ਟਾਇਰਾਂ 'ਤੇ ਹੈਮਰ ਮਾਰ ਕੇ ਟਾਇਰਾਂ ਦਾ ਏਅਰ ਪ੍ਰੈਸ਼ਰ ਚੈੱਕ ਕਰ ਲੈਣਾ ਅਤੇ ਚੈੱਕ ਕਰ ਲੈਣਾ ਕੋਈ ਰੌਕਸ ਜਾਂ ਓਬਸਟ੍ਰਕਸ਼ਨ ਵਿੱਚ ਨਹੀਂ ਹੈਗੀ।
सेम इंस्पैक्शन टायर की अपनी आ गई, साइड वाल के उत्ते कोई डैमेज नहीं है, बीड लीक नहीं हैगी, रिम के उत्ते क्रैक नहीं है, सारे लग नट्स सिक्योर हैं, तो हब का लैवल सही आ, हब लीक अपनी नहीं कर रही, तो एयरवैल्व की कैप सिक्योर है पहले टायर की, तो पिछले टायर की भी अपना चैक कर लेनी। तो सेम इंस्पैक्शन आ गई अपनी दूजे एक्सल की, फिर आप चैक कराना साइड वॉल के उत्ते कोई डैमेज नहीं है, बीड के उत्ते लीक नहीं हैगी, ठीक है जी, रिम के उत्ते क्रैक नहीं है, लग नट्स सारे चैक कर लेने, कला कला ला के हाथ सिक्योर आ, ते अपनी जड़ी एयरवैल्व कैप सिक्योर आ, ते दोने टायर की चैक कर लेनी, हब के उत्ते लीक नहीं हैगी, तो लैवल सही आ। हुण आपां चैक करना स्टूडेंट ड्राइवर साइन अपना प्रेजेंट है, तो आप दोबारा फिर ट्रेलर के पिछे चले जाना, तो फिर आप दूजे एक्सल के कंपोनेंट चैक कर लेने, ठीक है जी, अपने उही ब्रेक चेंबर, स्लैक एडजस्टर, क्वार्टर पिन, ठीक है जी, प्रेजेंट है, कोई डैमेज नहीं है, तो एयरबैग, शॉक एब्जॉर्बर वैल माउंटड है, सिक्योर है, कोई क्रैक नहीं है, कोई डैमेज नहीं है, एक्सल सिक्योर है, तो ड्रम डस्ट कवर भी अपने अपने प्रेजेंट है। तो आप चैक कर लेने अपने दोने मड फ्लैप्स सिक्योर हैं, तो वैल माउंटड है। हाँ जी, हुण आपां बाहर आ जाना ट्रेलर तो, आपां इंस्पैक्शन करनी है ट्रेलर की बैकसाइड की। हुण आपां चैक करना ए बी एस लाइट ऑन नहीं हैगी, जे ऑन है तो ट्रबल है, बट ऑन नहीं हैगी तो गुड गल है। हुण आपां इंस्पैक्शन करनी है टॉप तो शुरू कर लेनी। सब तो पहला आपां चैक करना क्लीयरेंस लाइट कम कर रही है, बैक डोर सिक्योर है, कोई डैमेज नहीं है, स्टूडेंट ड्राइवर साइन प्रेजेंट है, तो आप चैक कर लेना डोर है वो प्रॉपरली लॉकड है तो सिक्योर है। हुण आपां इत्थे एक गल मैनशन जरूर करनी है, दसनी है कि अपना हुण जिहड़ा ट्रेलर आ वो खाली आ, बट जे च लोड हुंदा तां मैं चैक करदा कि उहदा लोड आ वो सिक्योर आ। अपने चारे डेंजरस गुड्स साइन होल्डर प्रेजेंट है, सिक्योर है, लैफ्ट जिहड़ा अपना सिग्नल आ वो कम कर रहा है, तो टेल लाइट या रनिंग लाइट अपनी ऑन है, लाइसेंस प्लेट लाइट कम कर रही है, तो लाइसेंस प्लेट सिक्योर है, तो रीयर बंपर सिक्योर है, तो जी डीयूटी टेप आ 100% प्रेजेंट है। हुण अपनी खब्बे पासे की इंस्पैक्शन कंप्लीट है, तो आप सज्जे पासे की इंस्पैक्शन शुरू करनी है। उस तो पहला अपन ट्रक के अंदर जाना पैना, अंदर जाके आप की करना है, सब तो पहला राइट सिग्नल है उन्हूं ऑन कर देना, तो हाई बीम ऑन कर देना, अपन इंडीकेशन मिलेगी नीली लाइट ऑन होगी कि हाई बीम ऑन होगी। तो आप एक होर काम करना, आप ब्रेक लाइट भी ऑन करनी है, क्योंकि आप कल्ले इंस्पैक्शन कर रहे हैं, तो अपन कुछ ना कुछ जुगाड़ देना पैना, तो उस लिए आप की कहने ट्रेलर की अपनी ब्रेक होंगी है, वो उत्ते अपने आह सैनिटाइजर की बॉटल मेरे को पई सी, तो आप सैनिटाइजर बॉटल रख देनी, तो बाहर आके आप दो चीज़ा कन्फर्म करनी है, जी ब्रेक लाइट है देखो अपनी ऑन होगी, तो अपना राइट सिग्नल अपना जो काम कर रहा है। हुण आप साइड पर आके आप चैक करने साइड बॉडी है वो सिक्योर आ, डी ओ टी टेप चा 50% तो ज़्यादा है, स्टूडेंट ड्राइवर साइन अपना प्रेजेंट है। तो आप हुण सब तो आके पहला चैक करने स्लाइडर पिनज है वो बाहर है, सारे स्टूडेंट मिस कर देनी है, इधर आके सज्जे पासे स्लाइडर पिन है उही अपने आप चैक करने के सिक्योर आ। हुण आप टायर की इंस्पैक्शन कर लेनी, चारे टायर के हैमर मार देना, ऑब्सट्रक्शन नहीं हैगी टायर के उत्ते, साइड वाल के उत्ते कोई क्रैक या कट नहीं है, बीड लीक नहीं हैगी, तो अपने लग नट्स सिक्योर है, हब टायर की कैप चैक कर लो सिक्योर है, तो अपना हब लीक नहीं हैगी। सेम इंस्पैक्शन यही टायर की फिर आ गई, साइड वॉल के उत्ते कोई क्रैक कट नहीं है, बीड के उत्ते लीक नहीं हैगी, सारी जोड़े लग नट्स वो अपने सिक्योर हैं, हब के उत्ते लीक नहीं हैगी, तो एयर वैल्व कैप सिक्योर आ। हुण आपां तुरपना साइड वॉल के उत्ते डैमेज चैक कर लो, डेंजरस गुड्स साइन होल्डर चैक कर लो, राइट सिग्नल काम कर रहा है,
ਅਤੇ ਨਾਲ ਦੀ ਨਾਲ ਆਪਾਂ ਟਰੈਕਟਰ ਦਾ ਰਾਈਟ ਸਿਗਨਲ ਵੀ ਚੈੱਕ ਕਰ ਲੈਣਾ ਕਿ ਇੱਥੇ ਕੰਮ ਕਰ ਰਿਹਾ। ਅਤੇ ਆਪਾਂ ਚੱਲੀ ਜਾਣਾ, ਸਾਈਡ ਵਾਲ ਦੀ ਇੰਸਪੈਕਸ਼ਨ ਕਰੀ ਜਾਣੀ, ਅਤੇ ਆਪਾਂ ਲੈਂਡਿੰਗ ਗੇਅਰ ਚੈੱਕ ਕਰ ਲੈਣਾ ਕਿ ਸਿਕਿਓਰ ਹੈ ਸੱਜੇ ਪਾਸੇ। ਅਤੇ ਫਿਰ ਆਪਣੇ ਆ ਗਈ ਟਾਇਰ ਦੀ ਇੰਸਪੈਕਸ਼ਨ, ਚਾਰੇ ਟਾਇਰ 'ਤੇ ਹੈਮਰ ਮਾਰ ਕੇ ਏਅਰ ਪ੍ਰੈਸ਼ਰ ਚੈੱਕ ਕਰ ਲੈਣਾ, ਓਬਸਟਰਕਸ਼ਨ ਚੈੱਕ ਕਰ ਲਓ, ਸਾਈਡ ਵਾਲ ਦੇ ਉੱਤੇ ਕੋਈ ਕਰੈਕ ਜਾਂ ਕੱਟ ਨਹੀਂ ਹੈਗਾ, ਬੀਡ ਲੀਕ ਨਹੀਂ ਹੈਗੀ, ਰਿਮ ਦੇ ਕਰੈਕ ਨਹੀਂ ਹੈਗਾ, ਸਾਰੇ ਲੱਗ ਨਟਸ ਆਪਣੇ ਸਿਕਿਓਰ ਆ, ਏਅਰ ਵੈਲਵ ਕੈਪ ਪ੍ਰੈਜੈਂਟ ਹੈ, ਅਤੇ ਕੋਈ ਹੱਬ ਦੇ ਉੱਤੇ ਲੀਕ ਨਹੀਂ ਹੈਗੀ। ਆਪਾਂ ਜਿਹੜੇ ਡਰਾਈਵ ਐਕਸਲ ਹੁੰਦੇ ਹਾਂ ਟਰੈਕਟਰ ਦੇ, ਉਹਦੇ ਉੱਤੇ ਹੱਬ ਦਾ ਲੈਵਲ ਨਹੀਂ ਚੈੱਕ ਕਰ ਸਕਦੇ, ਸਿਰਫ ਮਕੈਨਿਕ ਚੈੱਕ ਕਰ ਸਕਦਾ। ਆਪਾਂ ਸਿਰਫ ਚੈੱਕ ਕਰਨਾ ਇਹਦੇ ਉੱਤੇ ਕੋਈ ਲੀਕ ਨਹੀਂ ਹੋਣੀ ਚਾਹੀਦੀ, ਜਿਹੜੇ ਕਿ ਡਰਾਈਵ ਐਕਸਲ ਹੈ ਟਰੈਕਟਰ ਦੇ। ਸੇਮ ਇੰਸਪੈਕਸ਼ਨ ਉਹੀ ਟਾਇਰ ਦੀ ਆਪਾਂ ਕਰ ਲੈਣੀ, ਅਤੇ ਆਪਾਂ ਅੱਗੇ ਚਲੇ ਜਾਣਾ। ਹੁਣ ਅੱਗੇ ਜਾ ਕੇ ਆਪਣਾ ਇੱਧਰ ਡੀਜ਼ਲ ਟੈਂਕ ਦੀ ਕੈਪ ਚੈੱਕ ਕਰ ਲੈਣੀ, ਸਿਕਿਓਰ ਹੈ ਡੀਜ਼ਲ ਟੈਂਕ, ਸਿਕਿਓਰ ਹੈ ਅਤੇ ਕੋਈ ਲੀਕ ਥੱਲੇ ਨਹੀਂ ਹੈਗੀ। ਇੱਧਰ ਵਿੰਡ ਫੇਅਰ ਚੈੱਕ ਕਰ ਲੈਣਾ, ਸਿਕਿਓਰ ਹੈ, ਸਟਿੱਕਰਸ ਪ੍ਰੈਜੈਂਟ ਹੈ, ਰਾਈਟ ਸਿਗਨਲ ਕੰਮ ਕਰ ਰਿਹਾ ਹੈ, ਸਾਈਡ ਬੋਡੀ 'ਤੇ ਡੈਮੇਜ ਨਹੀਂ ਹੈਗਾ, ਰੀਅਰ ਵਿਊ ਮਿਰਰ ਸਿਕਿਓਰ ਹੈ, ਡੋਰ ਖੁੱਲ੍ਹ ਰਿਹਾ ਹੈ, ਬੰਦ ਹੋ ਰਿਹਾ ਅਤੇ ਲੌਕ ਹੋ ਰਿਹਾ, ਸਟੈਪਸ ਸਿਕਿਓਰ, ਸਾਈਡ ਦੇ ਉੱਤੇ ਹੁੱਡ ਦੇ ਉੱਤੇ ਕੋਈ ਡੈਮੇਜ ਨਹੀਂ ਹੈਗਾ। ਟਾਇਰ ਦੀ ਇੰਸਪੈਕਸ਼ਨ ਆਪਾਂ ਆਡੀ ਕਰ ਚੁੱਕੇ ਹਾਂ ਅੰਡਰ ਹੁੱਡ ਦੇ ਵਿੱਚ। ਹੁਣ ਆਪਾਂ ਇੱਥੇ ਚੈੱਕ ਕਰ ਲੈਣਾ ਕਿ ਜਿਹੜਾ ਰਾਈਟ ਸਿਗਨਲ ਹੈ ਕੰਮ ਕਰ ਰਿਹਾ ਹੈ, ਅਤੇ ਦੋਨੋਂ ਹਾਈ ਬੀਮਸ ਔਨ ਹੈ, ਅਤੇ ਕੋਈ ਫਰੈਸ਼ ਲੀਕ ਨਹੀਂ ਹੈਗੀ। ਹਾਂਜੀ, ਉਸ ਤੋਂ ਬਾਅਦ ਆਪਣਾ ਚੌਥਾ ਪਾਰਟ ਆ ਗਿਆ ਜੀ ਇਨ ਕੈਬ ਇੰਸਪੈਕਸ਼ਨ ਦਾ, ਜਿਹੜੀ ਕਿ ਆਪਾਂ ਕੈਬ ਦੀ ਇੰਸਪੈਕਸ਼ਨ ਕਰਨੀ ਆ। ਸਭ ਤੋਂ ਪਹਿਲਾਂ ਉਹੀ ਚੈੱਕ ਕਰ ਲਓ ਇੱਕ ਵਾਰ ਯੈਲੋ ਐਂਡ ਰੈੱਡ ਆਊਟ ਆ, ਅਤੇ ਟਰੱਕ ਟ੍ਰੇਲਰ ਸਿਕਿਓਰ ਆ। ਆਪਾਂ ਪੇਪਰ ਵਰਕ ਚੈੱਕ ਕਰ ਲੈਣਾ ਸਭ ਤੋਂ ਪਹਿਲਾਂ ਕਿ ਪੇਪਰ ਵਰਕ ਆਪਣਾ ਸਹੀ ਆ। ਸਭ ਤੋਂ ਪਹਿਲਾਂ ਚੈੱਕ ਕਰਨੀ ਰਜਿਸਟ੍ਰੇਸ਼ਨ ਵੀ ਹੈਗੀ ਆ, ਆਰ ਸੀ ਕਹਿੰਦੇ ਨੇ ਜਿਹਨੂੰ ਆਪਾਂ, ਇੰਸ਼ੋਰੈਂਸ ਪ੍ਰੈਜੈਂਟ ਹੈ ਪਈ ਆ, ਅਤੇ ਸੀ ਵੀ ਆਈ ਪੀ ਆਪਣੀ ਪ੍ਰੈਜੈਂਟ ਹੈ ਅਤੇ ਵੈਲਿਡ ਆ। ਉਸ ਤੋਂ ਬਾਅਦ ਆਪਾਂ ਚੈੱਕ ਕਰ ਲੈਣਾ ਸੇਫਟੀ ਫਿਟਨੈਸ ਸਰਟੀਫਿਕੇਟ, ਠੀਕ ਹੈ ਜੀ, ਇਹ ਮਸਟ ਹੈ ਹੋਣਾ, ਅਤੇ ਇਹਦੀ ਐਕਸਪਾਇਰੀ ਡੇਟ ਚੈੱਕ ਕਰ ਲੈਣੀ। ਉਹ ਤੋਂ ਬਾਅਦ ਡਾਕੂਮੈਂਟ ਹੈ ਸਕੈਜੂਲ 1, ਇਹ ਚੈੱਕ ਕਰ ਲਓ ਆਪਣਾ ਪ੍ਰੈਜੈਂਟ ਹੈ। ਹੁਣ ਆਪਣੇ ਟ੍ਰੇਲਰ ਦੇ ਪੇਪਰ ਆ ਗਏ, ਚੈੱਕ ਕਰ ਲਓ ਜੀ ਰਜਿਸਟ੍ਰੇਸ਼ਨ ਅਤੇ ਇੰਸ਼ੋਰੈਂਸ ਪ੍ਰੈਜੈਂਟ ਹੈ, ਅਤੇ ਆਪਣਾ ਸੀ ਵੀ ਆਈ ਪੀ ਸਟਿੱਕਰ ਪ੍ਰੈਜੈਂਟ ਅਤੇ ਵੈਲਿਡ ਆ। ਜਿਹੜੇ ਆਪਣੇ ਟ੍ਰੇਲਰ ਦੇ ਪੇਪਰ ਹੁੰਦੇ ਆ, ਇਹ ਟ੍ਰੇਲਰ ਦੇ ਵਿੱਚ ਹੀ ਹੁੰਦੇ ਆ, ਅਤੇ ਜੇ ਤੁਹਾਨੂੰ ਐਗਜ਼ਾਮੀਨਰ ਕਹਿੰਦਾ ਹੈ ਕਿ ਟ੍ਰੇਲਰ ਪੇਪਰ ਚੈੱਕ ਕਰਨੇ ਆ, ਤਾਂ ਤੁਸੀਂ ਟ੍ਰੇਲਰ ਦੇ ਵਿੱਚੋਂ ਕੱਢ ਕੇ ਲਿਆ ਕੇ ਚੈੱਕ ਕਰ ਸਕਦੇ ਆ। ਹਾਂਜੀ, ਉਸ ਤੋਂ ਬਾਅਦ ਆਪਣੀ ਆ ਗਈ ਜੀ ਸੀਟ ਬੈਲਟ, ਚੈੱਕ ਕਰ ਲੈਣਾ ਸੀਟ ਬੈਲਟ ਦੇ ਉੱਤੇ ਕੋਈ ਡੈਮੇਜ ਨਹੀਂ ਹੋਇਆ, ਲੈਚ ਕਰਕੇ ਦੇਖਣੀ ਆ ਇਹਨੂੰ, ਅਤੇ ਇਹਨੂੰ ਆਪਾਂ ਖਿੱਚ ਕੇ ਦੇਖਣਾ ਕਿ ਲੌਕ ਹੁੰਦੀ ਆ, ਅਤੇ ਉਸ ਤੋਂ ਬਾਅਦ ਚੈੱਕ ਕਰ ਲਓ ਕਿ ਸੀਟ ਬੈਲਟ ਅਨਲੈਚ ਹੁੰਦੀ ਹੈ, ਅਤੇ ਉਹਦੀ ਪੋਜੀਸ਼ਨ 'ਤੇ ਇਹਨੂੰ ਰੱਖ ਦੇਣਾ। ਹੁਣ ਸਭ ਤੋਂ ਪਹਿਲਾਂ ਡੋਰ ਖੋਲ੍ਹ ਕੇ ਦੇਖਣਾ ਕਿ ਖੁੱਲ੍ਹਦਾ ਹੈ, ਬੰਦ ਹੁੰਦਾ ਹੈ, ਅਤੇ ਲੌਕ ਉਹਨੂੰ ਕਰ ਦੇਣਾ। ਉਹ ਤੋਂ ਬਾਅਦ ਆਪਣੀ ਆ ਜਾਂਦੀਆਂ ਜੀ ਵਿੰਡੋ ਸਵਿਚਸ, ਠੀਕ ਹੈ ਜੀ, ਇੱਕ ਡਰਾਈਵਰ ਸਾਈਡ ਦੀ, ਇੱਕ ਪੈਸੇਂਜਰ ਸਾਈਡ ਦੀ ਆ। ਉਸ ਤੋਂ ਬਾਅਦ ਆਪਣੀ ਆ ਜਾਂਦੀ ਹੈ ਜੀ ਮਿਰਰ ਐਡਜਸਟਮੈਂਟ, ਠੀਕ ਹੈ ਜੀ, ਇੱਕ ਲੈਫਟ 'ਤੇ ਹੈ ਅਤੇ ਇੱਕ ਰਾਈਟ 'ਤੇ ਹੈ, ਅਤੇ ਇਹਦੀ ਟੋਗਲ ਸਵਿੱਚ ਲੱਗੀ ਹੁੰਦੀ ਆ, ਸਵਿੱਚ ਲੱਗੀ ਉਹਨੂੰ ਐਡਜਸਟ ਕਰਨ ਲਈ, ਅਤੇ ਤੁਰਨ ਤੋਂ ਪਹਿਲਾਂ ਆਪਾਂ ਆਲਵੇਜ਼ ਮੇਕ ਸ਼ੋਰ ਕਰਨਾ ਕਿ ਡਰਾਈਵਰ ਨਾਲ ਐਡਜਸਟ ਹੋਣ। ਉਹ ਤੋਂ ਬਾਅਦ ਆਪਣਾ ਆ ਗਿਆ ਜੀ ਲੌਕ ਅਨਲੌਕ ਸਵਿੱਚ, ਅਤੇ ਉਸ ਤੋਂ ਬਾਅਦ ਆ ਗਿਆ ਵਿੰਡੋ ਮਿਰਰ ਡੀਫਰੋਸਟ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੀ ਆ ਗਈ ਜੀ ਹੈੱਡਲਾਈਟ ਸਵਿੱਚ, ਅਤੇ ਹੈੱਡਲਾਈਟ ਸਵਿੱਚ ਆਲਵੇਜ਼ ਔਨ ਕਰਕੇ ਹੀ ਆਪਾਂ ਟਰੱਕ ਚਲਾਉਣਾ ਹੈ। ਨੈਕਸਟ ਆ ਗਈ ਜੀ ਡਿਮਰ ਸਵਿੱਚ, ਡਿਮਰ ਸਵਿੱਚ ਤੋਂ ਥੱਲੇ ਆਪਣੇ ਆ ਗਏ ਜੀ ਫੋਰ ਵੇ ਫਲੈਸ਼ਰ, ਅਤੇ ਉਸ ਤੋਂ ਬਾਅਦ ਆਪਣੀਆਂ ਆ ਗਈਆਂ ਗੇਜਿਸ, ਟਰਬੋ ਗੇਜ, ਕੂਲ ਐਂਡ ਟੈਂਪਰੇਚਰ ਗੇਜ, ਆਲ ਪ੍ਰੈਸ਼ਰ ਗੇਜ, ਆਰ ਪੀ ਐਮਸ, ਡੀਜ਼ਲ ਐਗਜ਼ੌਸਟ ਫਲੂਇਡ ਗੇਜ, ਸਪੀਰੋਮੀਟਰ, ਡੀਜ਼ਲ ਫਿਊਲ, ਆਟੋਮੀਟਰ, air application gauge, primary tank, secondary tank. ਹੁਣ ਆ ਗਈ ਜੀ ਆਪਣੀ ਲੈਫਟ ਸਿਗਨਲ ਸਵਿੱਚ ਅਤੇ ਰਾਈਟ ਸਿਗਨਲ ਸਵਿੱਚ, ਅਤੇ ਨਾਲ ਹੀ ਉਹਦੇ ਆਪਾਂ ਚੈੱਕ ਕਰ ਲੈਣਾ ਹਾਈ ਬੀਮ, ਅਤੇ ਹਾਈ ਬੀਮ ਦੀ ਇੰਡੀਕੇਸ਼ਨ ਆਪਾਂ ਨੂੰ ਡੈਸ਼ ਬਲੂ ਲਾਈਟ ਦਊਗੀ। ਹਾਂਜੀ, ਨਾਲ ਹੀ ਆਪਣੀ ਆ ਗਈ ਇੰਜਨ ਬ੍ਰੇਕ ਸਵਿੱਚ, ਆਲਵੇਜ਼ ਸਿਟੀ ਦੇ ਵਿੱਚ ਇਹਨੂੰ ਆਫ ਰੱਖਣਾ, ਅਤੇ ਉਸ ਤੋਂ ਅੱਗੇ ਆ ਗਈ ਆਪਣੀ ਜੀ ਵਿੰਡਸ਼ੀਲਡ ਵਾਸ਼ਰ ਸਵਿੱਚ ਅਤੇ ਵਾਈਪਰ ਸਵਿੱਚ। ਆਪਾਂ ਵਿੰਡਸ਼ੀਲਡ ਵਾਸ਼ਰ ਔਨ ਕਰਕੇ ਦੇਖਣਾ ਅਤੇ ਦੇਖਣਾ ਕਲੀਨ ਕਰਦੇ ਹਾਂ ਵਾਈਪਰਸ ਕਿ ਨਹੀਂ। ਪਾਰਕਿੰਗ ਬ੍ਰੇਕਸ ਆ ਗਈਆਂ, ਡਿਫਰੈਂਸ਼ੀਅਲ ਲੌਕ ਸਵਿੱਚਸ ਆ ਗਈਆਂ,
ਅਤੇ ਟਰੇਲਰ ਦੀ ਸਰਵਿਸ ਬ੍ਰੇਕ ਆ ਗਈ। ਠੀਕ ਹੈ ਜੀ, ਉਸ ਤੋਂ ਬਾਅਦ ਆਪਣਾ ਟੈਂਪਰੇਚਰ ਕੰਟਰੋਲ ਆ ਗਿਆ ਅਤੇ ਆਪਾਂ ਜਿਹੜਾ ਵਿੰਡੋ ਡੀਫਰੋਸਟ ਔਨ ਕਰਨਾ ਹੈ, ਔਨ ਕਰਕੇ ਫੈਨ ਸਪੀਡ ਔਨ ਕਰਕੇ ਆਪਾਂ ਹਵਾ ਫੀਲ ਕਰਨੀ ਹੈ ਕਿ ਹਵਾ ਆ ਰਹੀ ਹੈ ਕਿ ਨਹੀਂ ਆ ਰਹੀ। ਜੇ ਹਵਾ ਆ ਰਹੀ ਹੈ ਗੁੱਡ ਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਣਾ ਆ ਗਿਆ ਜੀ ਏਅਰਬੈਗਸ ਵਿੱਚ, ਏਅਰਬੈਗ 'ਚੋਂ ਹਵਾ ਕੱਢਣ ਲਈ ਅਤੇ ਬਾਹਰ ਭਰਨ ਲਈ। ਸਿਟੀ ਹੌਰਨ ਆ ਗਿਆ, ਹਾਈਵੇ ਹੌਰਨ ਆ ਗਿਆ ਜੀ ਆਪਣਾ। ਉਸ ਤੋਂ ਬਾਅਦ ਆ ਗਿਆ ਆਪਣਾ ਸਟੀਅਰਿੰਗ ਦੀ ਐਡਜਸਟਮੈਂਟ, ਠੀਕ ਹੈ। ਲੈਫਟ ਫੁੱਟ 'ਤੇ ਸਟੀਅਰਿੰਗ ਐਡਜਸਟਮੈਂਟ ਹੈ, ਦੱਬ ਕੇ ਅਤੇ ਆਪਾਂ ਇਹਨੂੰ ਅੱਗੇ ਉੱਪਰ ਥੱਲੇ ਕਰ ਸਕਦੇ ਹਾਂ ਅਤੇ ਆਪਣੇ ਹਿਸਾਬ ਨਾਲ ਇਹਨੂੰ ਐਡਜਸਟ ਕਰ ਲੈਣਾ ਅਤੇ ਚੈੱਕ ਕਰਨ ਲੌਕ ਹੋ ਗਿਆ ਪੋਜੀਸ਼ਨ ਦੇ ਵਿੱਚ। ਹੁਣ ਆਪਣੇ ਆ ਗਏ ਤਿੰਨ ਪੈਡਲ, ਪਹਿਲਾਂ ਚੈੱਕ ਕਰ ਲਓ ਪੈਡਲ ਥੱਲੇ ਕੁਝ ਨਹੀਂ ਹੈਗਾ। ਅਤੇ ਸਭ ਤੋਂ ਆ ਗਿਆ ਕਲੱਚ ਪੈਡਲ, ਆਪਣਾ ਆ ਗਿਆ ਜੀ ਬ੍ਰੇਕ ਪੈਡਲ, ਫਿਰ ਆਪਣਾ ਆ ਗਿਆ ਜੀ ਗੈਸ ਪੈਡਲ, ਜਿਹਨੂੰ ਰੇਸ ਪੈਡਲ ਵੀ ਕਹਿ ਦਿੰਦੇ ਹਾਂ। ਔਰ ਆਪਣਾ ਗੇਅਰ ਲੀਵਰ ਆ ਗਿਆ ਜੀ, ਰੇਂਜ ਸਲੈਕਟਰ ਲੱਗਿਆ ਅਤੇ ਨਾਲ ਇਹਦੇ ਲੱਗਿਆ ਸਪਲਿਟਰ। ਹੁਣ ਆਪਣੀਆਂ ਐਕਸਟਰਾ ਸਵਿਚਿਸ ਆ ਗਈਆਂ, ਠੀਕ ਹੈ। ਡਿਫਰੈਂਸ਼ੀਅਲ ਲੋਕ ਸਵਿਚਿਸ ਆ ਗਏ ਨੇ, ਆਪਾਂ ਗੱਲ ਕੀਤੀ ਹੈ ਆਪਣੀ ਟਰੈਕਸ਼ਨ ਕੰਟਰੋਲ ਸਵਿਚ ਆ ਗਈ, ਫਿਫਥ ਵੀਲ ਸਲਾਈਡ ਅੱਗੇ ਪਿੱਛੇ ਕਰਨ ਲਈ ਆ ਗਈ, ਏਅਰਬੈਗ 'ਚੋਂ ਹਵਾ ਕੱਢਣ ਪਾਉਣ ਲਈ ਆ ਗਈ, ਠੀਕ ਹੈ ਜੀ, ਅਤੇ ਫਿਫਥ ਵੀਲ ਅਨਲੋਕ ਕਰਨ ਲਈ ਆ ਗਈ, ਠੀਕ ਹੈ ਜੀ। ਆਪਣੀਆਂ ਡਿਫਰੈਂਸ਼ੀਅਲ ਆਇਲ ਟੈਂਪਰੇਚਰ ਆ ਗਿਆ, ਰੀਅਰ ਡਿਫਰੈਂਸ਼ੀਅਲ ਆਇਲ ਟੈਂਪਰੇਚਰ ਆ ਗਿਆ, ਆਇਲ ਪ੍ਰੈਸ਼ਰ ਗੇਜ ਆ ਗਈ ਅਤੇ ਟਰਾਂਸਮਿਸ਼ਨ ਟੈਂਪਰੇਚਰ ਗੇਜ ਆ ਗਈ। ਤਿੰਨ ਚੀਜ਼ਾਂ ਮਸਟ ਹੈ ਟਰੱਕ ਦੇ ਵਿੱਚ ਹੋਣੀਆਂ, ਫਸਟ ਏਡ ਕਿੱਟ ਹੋਣੀ ਜ਼ਿਆਦਾ ਜ਼ਰੂਰੀ ਹੈ, ਟ੍ਰਾਇੰਗਲ ਕਿੱਟ ਹੋਣੀ ਜ਼ਰੂਰੀ ਹੈ ਅਤੇ ਆਪਣਾ ਫਾਇਰ ਐਕਸਟਿੰਗੁਇਸ਼ਰ ਹੋਣਾ ਜ਼ਰੂਰੀ ਹੈ। ਤਿੰਨ ਇਕਿਪਮੈਂਟਾਂ ਆਪਾਂ ਨੂੰ ਸਿਰਫ ਉਹਨੂੰ ਦੱਸਣੀ ਹੈ ਕਿ ਪ੍ਰੈਜੈਂਟ ਹੋਣੀਆਂ ਚਾਹੀਦੀਆਂ ਅਤੇ ਆਪਾਂ ਨੂੰ ਉਹਨੂੰ ਦਿਖਾਉਣ ਦੀ ਲੋੜ ਨਹੀਂ ਹੈਗੀ, ਬਸ ਸਿਰਫ ਦੱਸਣੀ ਹੈ ਕਿ ਇਹ ਮਸਟ ਹੋਣੀਆਂ ਚਾਹੀਦੀਆਂ ਟਰੱਕ ਦੇ ਵਿੱਚ। ਹੁਣ ਆਪਣੀ ਆ ਗਈ ਜੀ ਏਅਰ ਬ੍ਰੇਕ ਇੰਸਪੈਕਸ਼ਨ, ਯੈਲੋ ਅਤੇ ਰੈੱਡ ਬਟਨ ਆਊਟ ਕਰਨੇ, ਉਸ ਤੋਂ ਬਾਅਦ ਵੀਲਸ ਬਲੋਕ ਕਰਨੇ ਆ, ਉਸ ਤੋਂ ਬਾਅਦ ਆਪਾਂ ਚੈੱਕ ਕਰਨਾ ਕਿ ਜਿਹੜਾ ਏਅਰ ਪ੍ਰੈਸ਼ਰ ਹੈ ਆਪਣਾ 90 PSI ਤੋਂ ਉੱਤੇ ਹੋਵੇ। ਜੇ ਉੱਤੇ ਨਹੀਂ ਹੈ ਤਾਂ ਆਪਾਂ ਟਰੱਕ ਨੂੰ ਸਟਾਰਟ ਕਰਕੇ 90 PSI ਤੋਂ ਪ੍ਰੈਸ਼ਰ ਆਪਣਾ ਜ਼ਿਆਦਾ ਕਰਨਾ। ਹੁਣ ਆਪਾਂ ਦੇਖ ਸਕਦੇ ਹਾਂ ਜਿਹੜਾ ਪ੍ਰੈਸ਼ਰ ਆਪਣਾ 100 PSI ਤੋਂ ਜ਼ਿਆਦਾ ਹੈ, ਤਾਂ ਕਿ ਆਪਾਂ ਏਅਰ ਬ੍ਰੇਕ ਇੰਸਪੈਕਸ਼ਨ ਸਟਾਰਟ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਟੈਸਟ ਕਰਨਾ ਆਪਾਂ ਨੇ ਉਹਦਾ ਨਾਮ ਹੈ ਟਰੈਕਟਰ ਪ੍ਰੋਟੈਕਸ਼ਨ ਸਿਸਟਮ। ਉਹ ਚੈੱਕ ਕਰਨ ਲਈ ਆਪਾਂ ਨੂੰ ਟਰੱਕ ਔਫ ਕਰਨਾ ਪੈਣਾ ਅਤੇ ਕੀ ਔਨ ਪੋਜੀਸ਼ਨ 'ਤੇ ਕਰਨੀ ਪੈਣੀ। ਕੀ ਔਨ ਪੋਜੀਸ਼ਨ ਕਰਕੇ ਆਪਾਂ ਰੈੱਡ ਬਟਨ ਨੂੰ ਪੁਸ਼ ਇਨ ਕਰ ਦੇਣਾ। ਜਿਹੜਾ ਰੈੱਡ ਬਟਨ ਹੈ ਉਹ 60 to 40 PSI ਦੇ ਵਿੱਚ ਬਾਹਰ ਆਊਗਾ। ਉਹਨੂੰ ਬਾਹਰ ਕੱਢਣ ਲਈ ਆਪਾਂ ਨੂੰ ਬਾਹਰ ਜਾ ਕੇ ਲਾਈਨਾਂ ਡਿਸਕਨੈਕਟ ਕਰਨੀਆਂ ਪੈਣੀਆਂ। ਹੁਣ ਆਪਾਂ ਬਾਹਰ ਜਾ ਕੇ ਦੋਨੋਂ ਏਅਰਲਾਈਨ ਡਿਸਕਨੈਕਟ ਕਰਾਂਗੇ। ਪਹਿਲਾਂ ਬਲੂ ਵਾਲੀ ਕੱਢਾਂਗੇ, ਫਿਰ ਆਪਾਂ ਰੈੱਡ ਵਾਲੀ ਕੱਢਾਂਗੇ। ਜਦੋਂ ਰੈੱਡ ਵਾਲੀ ਕੱਢਣੀ ਹੈ ਤਾਂ ਬੀ ਅਵੇਅਰ ਉਹਦੇ ਵਿੱਚ ਏਅਰ ਪ੍ਰੈਸ਼ਰ ਹੋਊਗਾ ਅਤੇ ਆਪਾਂ ਕਦੇ ਵੀ ਇਲੈਕਟ੍ਰੀਕਲ ਲਾਈਨ ਬਾਹਰ ਨਹੀਂ ਕੱਢਣੀ। ਹਾਂਜੀ, ਹੁਣ ਆਪਾਂ ਅੰਦਰ ਆਵਾਂਗੇ ਅਤੇ ਵੇਟ ਕਰਾਂਗੇ ਰੈੱਡ ਬਟਨ ਨੂੰ ਪੋਪ ਆਊਟ ਹੋਣ ਲਈ। ਆਪਾਂ ਹੁਣ ਦੇਖ ਸਕਦੇ ਹਾਂ ਕਿ ਗੇਜਸ ਡਰੋਪ ਕਰ ਰਹੀਆਂ ਅਤੇ ਆਪਾਂ ਵੇਟ ਕਰਾਂਗੇ ਰੈੱਡ ਬਟਨ ਨੂੰ ਪੋਪ ਆਊਟ ਹੋਣ ਦੀ। ਇਹ ਪੋਪ ਆਊਟ ਹੋਊਗਾ 60 to 40 PSI। ਹੁਣ ਆਪਾਂ ਦੇਖ ਸਕਦੇ ਹਾਂ ਰੈੱਡ ਬਟਨ ਪੋਪ ਆਊਟ ਹੋ ਗਿਆ 60 PSI ਦੇ ਉੱਤੇ। ਆਪਾਂ ਕੀ ਕਰਾਂਗੇ, ਟ੍ਰੇਲਰ ਸਰਵਿਸ ਬ੍ਰੇਕ ਨੂੰ ਹੋਲਡ ਕਰਾਂਗੇ ਅਤੇ ਸੁਣਾਂਗੇ ਏਅਰ ਲੀਕੇਜ ਲਈ। ਜੇ ਕੋਈ ਏਅਰ ਲੀਕੇਜ ਨਹੀਂ ਹੈਗੀ ਤਾਂ ਦਾ ਮਤਲਬ ਜਿਹੜਾ ਟਰੈਕਟਰ ਪ੍ਰੋਟੈਕਸ਼ਨ ਸਿਸਟਮ ਹੈ ਉਹ ਕੰਮ ਕਰ ਰਿਹਾ। ਨੈਕਸਟ ਟੈਸਟ ਆਪਣਾ ਹੈਗਾ ਹੈ ਪਾਰਕ ਕੰਟਰੋਲ ਵੈਲਵ ਨੂੰ ਟੈਸਟ ਕਰਨਾ। ਉਹਦੇ ਲਈ ਆਪਾਂ ਯੈਲੋ ਬਟਨ ਨੂੰ ਪੁਸ਼ ਕਰਾਂਗੇ ਅਤੇ ਜਿਹੜਾ ਯੈਲੋ ਬਟਨ ਹੈ ਉਹ ਪੋਪ ਆਊਟ ਹੋਊਗਾ 45 to 20 PSI। ਉਹਦੇ ਲਈ ਆਪਾਂ ਨੂੰ ਫੁੱਟ ਬ੍ਰੇਕਸ ਨੂੰ ਵਾਰ ਵਾਰ ਦੱਬਣਾ ਪੈਣਾ। ਜਦੋਂ ਦੱਬਾਂਗੇ ਆਪਾਂ ਨੋਟ ਕਰ ਰਹੇ ਹਾਂ ਜਿਹੜਾ ਲੋ ਏਅਰ ਪ੍ਰੈਸ਼ਰ ਵਾਰਨਿੰਗ ਹੈ ਉਹ 60 PSI ਦੇ ਉੱਤੇ ਆ ਗਿਆ। ਆਪਾਂ ਕੰਟੀਨਿਊ ਕਰੂੰਗੇ, ਫੁੱਟ ਬ੍ਰੇਕਸ ਨੂੰ ਵਾਰ ਵਾਰ ਦੱਬਾਂਗੇ ਅਤੇ ਵੇਟ ਕਰਾਂਗੇ ਯੈਲੋ ਬਟਨ ਨੂੰ ਪੋਪ ਆਊਟ ਹੋਣ ਲਈ। ਹੁਣ ਆਪਣਾ ਜਿਹੜਾ ਯੈਲੋ ਬਟਨ ਹੈ ਉਹ ਪੋਪ ਆਊਟ ਹੋ ਗਿਆ। ਇਹਦਾ ਮਤਲਬ ਹੈ ਜਿਹੜਾ ਆਪਣਾ ਯੈਲੋ ਬਟਨ ਹੈ ਜਾਂ ਪਾਰਕ ਕੰਟਰੋਲ ਵੈਲਵ ਹੈ ਉਹ ਸਹੀ ਕੰਮ ਕਰ ਰਿਹਾ। ਹੁਣ ਆਪਾਂ ਬਾਹਰ ਜਾਵਾਂਗੇ ਅਤੇ ਲਾਈਨਾਂ ਨੂੰ ਦੁਬਾਰਾ ਕਨੈਕਟ ਕਰਾਂਗੇ। ਪਹਿਲਾਂ ਬਲੂ ਏਅਰਲਾਈਨ ਨੂੰ ਕਨੈਕਟ ਕਰ ਦਿਉ, ਉਸ ਤੋਂ ਬਾਅਦ ਰੈੱਡ ਏਅਰਲਾਈਨ ਨੂੰ ਕਨੈਕਟ ਕਰ ਦਿਉ। ਹੁਣ ਆਪਾਂ ਦੁਬਾਰਾ ਕੈਬ ਦੇ ਵਿੱਚ ਆਵਾਂਗੇ ਅਤੇ ਟਰੱਕ ਨੂੰ ਸਟਾਰਟ ਕਰਾਂਗੇ। ਜਿਹੜਾ ਆਪਣਾ ਨੈਕਸਟ ਟੈਸਟ ਹੈ ਉਹ ਹੈਗਾ ਕੰਪਰੈਸਰ ਬਿਲਡਅਪ ਟਾਈਮ। ਆਪਾਂ ਚੈੱਕ ਕਰਨਾ ਜਿਹੜਾ ਕੰਪਰੈਸਰ ਹੈ ਏਅਰ ਬਿਲਡ ਕਰੇ
50 ਤੋਂ 90 PSI ਵਿਦ ਇਨ 3 ਮਿੰਟਸ ਤੇ 1200 RPM ਦੇ ਉੱਤੇ ਆਪਾਂ ਗੈਸ ਪੈਡਲ ਨੂੰ ਪ੍ਰੈਸ ਕਰਾਂਗੇ ਤੇ 1200 RPM ਲੈ ਕੇ ਜਾਵਾਂਗੇ ਤੇ ਜਦੋਂ 50 PSI ਤੇ ਆਪਣਾ ਪ੍ਰੈਸ਼ਰ ਆਊਗਾ ਤੇ ਆਪਾਂ ਟਾਈਮ ਨੂੰ ਨੋਟ ਕਰਾਂਗੇ ਜਿਹੜਾ ਪ੍ਰੈਸ਼ਰ ਆਪਣਾ 50 PSI ਤੇ ਆ ਗਿਆ ਤੇ ਜਿਹੜਾ ਟਾਈਮ ਹੈ 18:04 ਹੋਇਆ ਤੇ ਆਪਾਂ ਮੋਨੀਟਰ ਕਰਾਂਗੇ 3 ਮਿੰਟ ਦੇ ਲਈ ਜਿਹੜਾ ਆਪਣਾ ਪ੍ਰੈਸ਼ਰ ਹੈ ਆਲਮੋਸਟ 60 PSI ਤੇ ਆ ਗਿਆ ਤੇ ਲੋ ਪ੍ਰੈਸ਼ਰ ਵਾਰਨਿੰਗ ਆ ਉਹ ਚਲੇ ਗਈ ਆਪਾਂ 1200 RPM ਤੇ ਰੱਖਾਂਗੇ ਤੇ ਵੇਟ ਕਰਾਂਗੇ ਪ੍ਰੈਸ਼ਰ ਨੂੰ 90 PSI ਤੇ ਆਉਣ ਲਈ ਆਪਣਾ ਜਿਹੜਾ ਪ੍ਰੈਸ਼ਰ ਹੈ 90 PSI ਤੇ ਆ ਗਿਆ ਤੇ ਆਪਾਂ ਨੋਟ ਕਰਦੇ ਹਾਂ ਜਿਹੜਾ ਪ੍ਰੈਸ਼ਰ ਹੈ ਉਹਨੇ 1 ਮਿੰਟ ਦੇ ਵਿੱਚ ਬਿਲਡ ਕਰਤਾ ਹੁਣ ਆਪਾਂ ਇੱਥੇ ਕਨਫਰਮ ਕਰਦੇ ਹਾਂ ਜਿਹੜਾ ਕੰਪਰੈਸਰ ਆਪਣਾ ਸਹੀ ਕੰਮ ਕਰ ਰਿਹਾ ਉਹਨੇ 50 ਤੋਂ 90 PSI ਬਣਾਤਾ 3 ਮਿੰਟ ਦੇ ਵਿੱਚ ਵਿੱਚ ਹੁਣ ਆਪਣਾ ਨੈਕਸਟ ਟੈਸਟ ਹੈਗਾ ਗਵਰਨਰ ਕੱਟ ਆਊਟ ਨੂੰ ਚੈੱਕ ਕਰਨਾ ਆਪਾਂ 1200 RPM ਤੇ RPM ਨੂੰ ਹੋਲਡ ਕਰਾਂਗੇ ਜਿਹੜਾ ਗਵਰਨਰ ਕੱਟ ਆਊਟ ਹੈ ਉਹ ਕੱਟ ਆਊਟ ਕਰੇਗਾ 120 ਤੋਂ ਲੈ ਕੇ 135 PSI ਦੇ ਵਿੱਚ ਵਿੱਚ ਅਤੇ ਆਪਾਂ ਸਨੀਜ਼ ਦੀ ਵੇਟ ਕਰੂੰਗੇ ਹੁਣ ਜਿਹੜਾ ਸਨੀਜ਼ ਆਪਾਂ ਸੁਣ ਲਿਆ ਅਤੇ ਆਪਾਂ ਕਨਫਰਮ ਕਰਦੇ ਹਾਂ ਕਿ ਜਿਹੜਾ ਗਵਰਨਰ ਕੱਟ ਆਊਟ ਸਹੀ ਕੰਮ ਕਰ ਰਿਹਾ ਆਪਣਾ ਨੈਕਸਟ ਟੈਸਟ ਹੈਗਾ ਗਵਰਨਰ ਕੱਟ ਇਨ ਨੂੰ ਚੈੱਕ ਕਰਨਾ ਗਵਰਨਰ ਕੱਟ ਇਨ ਕਰੇਗਾ 20 ਤੋਂ 25 PSI ਲੈਸ ਦੈਨ ਕੱਟ ਆਊਟ ਕੱਟ ਇਨ ਚੈੱਕ ਕਰਨ ਲਈ ਦੋਨੋਂ ਯੈਲੋ ਅਤੇ ਰੈੱਡ ਇਨ ਕਰਾਂਗੇ ਅਤੇ ਫੁੱਟ ਬ੍ਰੇਕ ਨੂੰ ਦੱਬਾਂਗੇ ਪ੍ਰੈਸ਼ਰ ਨੂੰ ਡਰੋਪ ਕਰਨ ਲਈ ਜਿਹੜਾ ਕਿ 95 ਅਤੇ 110 PSI ਆ ਜਾਏਗਾ ਫਿਰ ਆਪਾਂ RPM ਦੁਆਰਾ 1200 ਲੈ ਕੇ ਜਾਵਾਂਗੇ ਅਤੇ ਆਪਾਂ ਜਿਹੜੀਆਂ ਗੇਜਿਸ ਉਹਨਾਂ ਨੂੰ ਦੇਖਾਂਗੇ ਕਿ ਜਿਹੜਾ ਪ੍ਰੈਸ਼ਰ ਆ ਉੱਤੇ ਜਾ ਰਿਹਾ ਜੇ ਆਪਣਾ ਪ੍ਰੈਸ਼ਰ ਉੱਤੇ ਜਾ ਰਿਹਾ ਉਹਦਾ ਮਤਲਬ ਹੈ ਕਿ ਜਿਹੜਾ ਗਵਰਨਰ ਕੱਟ ਇਨ ਹੈ ਕੰਮ ਕਰ ਰਿਹਾ ਹੁਣ ਆਪਾਂ ਦੇਖ ਸਕਦੇ ਹਾਂ ਗੇਜਿਸ ਉੱਤੇ ਜਾ ਰਹੀਆਂ ਤਾਂ ਉਹਦਾ ਮਤਲਬ ਹੈ ਗਵਰਨਰ ਕੱਟ ਇਨ ਸਹੀ ਕੰਮ ਕਰ ਰਿਹਾ ਆਪਾਂ ਦੁਬਾਰਾ ਫਿਰ ਤੋਂ ਗਵਰਨਰ ਕੱਟ ਆਊਟ ਕਰਵਾਵਾਂਗੇ ਫੁੱਲ ਪ੍ਰੈਸ਼ਰ ਬਣਾਉਣ ਦੇ ਲਈ ਜਿਹੜਾ ਕਿ 120 ਤੋਂ 135 PSI ਆ ਆਪਣਾ ਨੈਕਸਟ ਟੈਸਟ ਹੈਗਾ ਸਰਵਿਸ ਲੀਕ ਟੈਸਟ ਆਪਾਂ ਉਹਦੇ ਲਈ ਟਰੱਕ ਨੂੰ ਆਫ ਕਰਨਾ ਅਤੇ ਕੀ ਔਨ ਪੋਜੀਸ਼ਨ 'ਤੇ ਲੈ ਕੇ ਜਾਣੀ ਹੈ ਅਤੇ ਆਪਾਂ ਫੁੱਟ ਬ੍ਰੇਕ ਨੂੰ ਪ੍ਰੈਸ ਕਰਾਂਗੇ 2 ਮਿੰਟ ਦੇ ਲਈ ਫੁੱਟ ਬ੍ਰੇਕ ਨੂੰ ਪ੍ਰੈਸ ਕਰਕੇ ਆਪਾਂ ਗੇਜਿਸ ਨੂੰ ਸਟੇਬਲਾਈਜ਼ ਹੋਣ ਦੇਵਾਂਗੇ ਉਸ ਤੋਂ ਬਾਅਦ ਆਪਣਾ ਟਾਈਮ ਨੋਟ ਕਰਾਂਗੇ ਆਪਾਂ ਟਾਈਮ ਨੋਟ ਕਰਦੇ ਹਾਂ ਟਾਈਮ ਹੈ ਆਪਣਾ 18:07 'ਤੇ ਹੈ ਅਤੇ ਆਪਾਂ 2 ਮਿੰਟ ਲਈ ਹੋਲਡ ਕਰਾਂਗੇ ਜਿਹੜਾ ਆਪਣਾ ਪ੍ਰੈਸ਼ਰ ਹੈ 6 PSI ਤੋਂ ਜ਼ਿਆਦਾ ਨਹੀਂ ਘਟਾਉਣਾ ਚਾਹੀਦਾ 4 PSI ਟਰੱਕ ਲਈ ਅਤੇ 2 PSI ਟ੍ਰੇਲਰ ਲਈ ਹੁਣ ਆਪਾਂ ਦੇਖ ਸਕਦੇ ਹਾਂ 18:09 ਹੋ ਗਏ ਇਹਦਾ ਮਤਲਬ 2 ਮਿੰਟ ਹੋ ਗਏ ਅਤੇ ਆਪਣੀਆਂ ਗੇਜਿਸ ਹੈ ਡਰੋਪ ਨਹੀਂ ਕਰੀਆਂ ਇਹਦਾ ਮਤਲਬ ਹੈ ਸਰਵਿਸ ਲੀਕ ਟੈਸਟ ਪਾਸ ਹੈ ਉਸ ਤੋਂ ਬਾਅਦ ਆਪਾਂ ਆਪਣੀਆਂ ਬ੍ਰੇਕ ਐਡਜਸਟਮੈਂਟ ਕਰਾਂਗੇ ਇਸ ਟਰੱਕ ਐਂਡ ਟ੍ਰੇਲਰ ਦੇ ਵਿੱਚ ਆਪਣੇ ਕੋਲ ਆਟੋਮੈਟਿਕ ਸਲੈਕ ਐਡਜਸਟਰ ਹੈ ਅਤੇ ਆਟੋਮੈਟਿਕ ਸਲੈਕ ਐਡਜਸਟਰ ਐਡਜਸਟ ਕਰਨ ਲਈ ਆਪਾਂ ਨੂੰ ਫੁੱਟ ਬ੍ਰੇਕ ਦੱਬਣੀ ਪੈਣੀ 2 ਟਾਈਮਸ ਫੋਰ 2 ਸੈਕਿੰਡਸ ਇੱਕ ਵਾਰ ਦੱਬਾਂਗੇ ਅਤੇ 1001 1002 ਉਹਨੂੰ ਛੱਡਾਂਗੇ ਫਿਰ ਦੱਬਾਂਗੇ 1001 and 1002 ਹੁਣ ਆਪਣੀਆਂ ਬ੍ਰੇਕਸ ਐਡਜਸਟ ਨੇ ਬ੍ਰੇਕ ਐਡਜਸਟਮੈਂਟ ਕਰਨ ਤੋਂ ਬਾਅਦ ਆਪਾਂ ਦੋਨੋਂ ਯੈਲੋ ਅਤੇ ਰੈੱਡ ਆਊਟ ਕਰਾਂਗੇ ਹੁਣ ਆਪਾਂ ਬਾਹਰ ਜਾ ਕੇ ਦੋਨੋਂ ਵੀਲ ਬਲੋਕਸ ਨੂੰ ਹਟਾਵਾਂਗੇ ਦੋਨੋਂ ਵੀਲ ਬਲੋਕਸ ਨੂੰ ਹਟਾ ਕੇ ਆਪਾਂ ਪਾਸੇ ਰੱਖ ਦੇਵਾਂਗੇ ਹੁਣ ਆਪਾਂ ਅੰਦਰ ਆ ਕੇ ਟਰੱਕ ਨੂੰ ਸਟਾਰਟ ਕਰਾਂਗੇ ਅਤੇ ਸਟਾਰਟ ਕਰਕੇ ਆਪਣਾ ਟੈਸਟ ਕਰਾਂਗੇ ਸਰਵਿਸ ਬ੍ਰੇਕ ਰਿਸਪੋਂਸ ਟੈਸਟ ਉਹਦੇ ਲਈ ਆਪਾਂ ਫਸਟ ਗੇਅਰ 'ਤੇ ਜਾਵਾਂਗੇ ਅਤੇ ਦੋਨੋਂ ਪਾਰਕਿੰਗ ਬ੍ਰੇਕਸ ਰਿਲੀਜ਼ ਕਰਾਂਗੇ ਅਤੇ ਰਿਲੀਜ਼ ਕਰਨ ਤੋਂ ਬਾਅਦ ਟਰੱਕ ਨੂੰ 6 ਫੁੱਟ ਅੱਗੇ ਲੈ ਕੇ ਜਾਵਾਂਗੇ ਜਦੋਂ 6 ਫੁੱਟ ਅੱਗੇ ਚਲੇ ਗਿਆ ਫੁੱਟ ਬ੍ਰੇਕ ਅਪਲਾਈ ਕਰੋਗੇ ਅਤੇ ਕਨਫਰਮ ਕਰੋਗੇ ਟਰੱਕ ਹੈ ਰੁਕ ਗਿਆ ਨੈਕਸਟ ਸਟੈਪ ਆਪਾਂ ਫਿਰ ਟਰੱਕ ਨੂੰ 6 ਫੁੱਟ ਅੱਗੇ ਕਰਾਂਗੇ ਅੱਗੇ ਕਰਨ ਤੋਂ ਬਾਅਦ ਟ੍ਰੇਲਰ ਸਰਵਿਸ ਬ੍ਰੇਕ ਲਾਵਾਂਗੇ ਅਤੇ ਕਨਫਰਮ ਕਰਾਂਗੇ ਟਰੱਕ ਹੈ ਰੁਕ ਗਿਆ ਹਾਂਜੀ ਇੱਥੇ ਆਪਣੀ ਇੰਸਪੈਕਸ਼ਨ ਕੰਪਲੀਟ ਹੁੰਦੀ ਆ ਅਤੇ ਆਪਾਂ ਰੈਡੀ ਹੈ ਟਰੱਕ ਨੂੰ ਰੋਡ ਦੇ ਉੱਤੇ ਜਾਣ ਲਈ